ਤੋਂ ਪਹਿਲਾਂ NSQF ਵੱਲੋਂ ਨਿਯੁਕਤ ਕੀਤੇ ਗਏ ਕੋਆਰਡੀਨੇਟਰਸ ਅਤੇ ਸਮੂਹ ਟੀਚਰ ਸਾਹਿਬਾਨ ਅਤੇ ਸਕੀਮ ਦਾ ਲਾਭ ਲੈ ਰਹੇ ਸਾਰੇ ਹੀ ਵਿਦਿਆਰਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਗੁਰਮੀਤ ਸਿੰਘ, ਵੋਕੇਸ਼ਨਲ ਟ੍ਰੇਨਰ, ਚੱਕ ਸ਼ੇਖੂਪੁਰ ਕਲਾਂ, ਜ਼ਿਲ੍ਹਾ ਸੰਗਰੂਰ। ਪਿਆਰੇ ਵਿਦਿਆਰਥੀਓ, ਅੱਜ ਦਾ ਜਿਹੜਾ ਟੌਪਿਕ ਹੈ ਉਹ ਹੈ ਬੇਸਿਕ ਬਿਲਡਿੰਗ ਕੰਸਟਰਕਸ਼ਨ। ਇਹਦੇ ਵਿੱਚ ਆਪਾਂ ਕੀ ਹੈ ਕੰਸਟਰਕਸ਼ਨ ਬਾਰੇ ਪੜ੍ਹਾਂਗੇ ਕਿ ਇਮਾਰਤ ਦੇ ਕਿਹੜੇ ਕਿਹੜੇ ਭਾਗ ਹੁੰਦੇ ਹੈ ਜਿੱਥੇ ਜਿੱਥੇ ਆਪਾਂ ਪਲੰਬਿੰਗ ਦਾ ਕੰਮ ਕਰਨਾ ਹੁੰਦਾ ਹੈ। ਇਹ ਕਲਾਸ 10th ਦਾ ਯੂਨਿਟ ਜਿਹੜਾ 3rd ਹੈ। ਸਾਰਿਆਂ ਨੇ ਇਸ ਨੂੰ ਧਿਆਨ ਨਾਲ ਸੁਣਨਾ ਅਤੇ ਸਮਝਣਾ ਤਾਂ ਕਿ ਤੁਹਾਡੇ ਅੱਗੇ ਜਿਹੜਾ ਇਹ ਕੰਮ ਆ ਸਕੇ। ਸਭ ਤੋਂ ਪਹਿਲਾਂ ਆਉਂਦਾ ਇੰਟਰੋਡਕਸ਼ਨ, ਯਾਨੀ ਕਿ ਜਾਣ ਪਛਾਣ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਬਿਲਡਿੰਗ ਢਾਂਚੇ ਵਿੱਚ ਵੱਖ-ਵੱਖ ਥਾਵਾਂ 'ਤੇ ਪਲੰਬਿੰਗ ਫਿਟਿੰਗਸ ਅਤੇ ਫਿਕਸਚਰ ਸਥਾਪਿਤ ਕੀਤੇ ਗਏ ਹਨ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਬਿਲਡਿੰਗ ਦੇ ਵਿੱਚ ਅਲੱਗ-ਅਲੱਗ ਥਾਵਾਂ 'ਤੇ ਫਿਟਿੰਗਸ ਅਤੇ ਫਿਕਸਚਰ ਜਿਹੜੇ ਆ ਸਥਾਪਿਤ ਕੀਤੇ ਜਾਂਦੇ ਆ। ਜਿਵੇਂ ਕਿ ਟੂਟੀਆਂ ਲੱਗੀਆਂ ਹੁੰਦੀਆਂ, ਵਾਸ਼ ਬੇਸਨ ਲੱਗੇ ਹੁੰਦੇ ਆ, ਟੋਇਲਟਸ ਲੱਗੇ ਹੁੰਦੇ ਆ। ਠੀਕ ਹੈ, ਇਹ ਤੁਸੀਂ ਸਾਰਿਆਂ ਨੇ ਦੇਖੇ ਹੋਣਗੇ। ਇਹਨਾਂ ਵਿੱਚ ਬਾਥਰੂਮ, ਰਸੋਈ, ਵਾਸ਼ਰੂਮ, ਛੱਤ ਆਦਿ ਸ਼ਾਮਲ ਹੁੰਦੇ ਹਨ। ਯਾਨੀ ਕਿ ਬਾਥਰੂਮ 'ਚ ਆਪਾਂ ਫਿਟਿੰਗਸ ਕਰਦੇ ਹਾਂ, ਫਿਕਸਚਰ ਸਥਾਪਿਤ ਕਰਦੇ ਹਾਂ, ਰਸੋਈ 'ਚ, ਵਾਸ਼ਰੂਮ 'ਚ ਅਤੇ ਛੱਤ 'ਚ। ਜਿਵੇਂ ਕਿ ਇੱਕ ਪਲੰਬਰ ਨੂੰ ਇਹਨਾਂ ਢੁਕਵੀਆਂ ਥਾਵਾਂ 'ਤੇ ਸਥਾਪਿਤ ਕਰਨਾ ਹੁੰਦਾ ਹੈ ਕਿ ਇਹਨਾਂ ਥਾਵਾਂ 'ਤੇ ਜਿਹੜਾ ਉਹ ਫਿਟਿੰਗ ਅਤੇ ਫਿਕਸਚਰ ਜਿਹੜੇ ਆ ਉਹ ਸਥਾਪਿਤ ਕਰਦਾ ਹੈ। ਇਹ ਮਹੱਤਵਪੂਰਨ ਹੈ ਕਿ ਕਿਸੇ ਨੂੰ ਇੱਕ ਇਮਾਰਤ ਦੇ ਭਾਗਾਂ ਦੇ ਨਾਵਾਂ ਬਾਰੇ ਪਤਾ ਹੋਣਾ ਚਾਹੀਦਾ ਹੈ ਕਿ ਪਲੰਬਰ ਨੂੰ ਜਿਹੜਾ ਹੈ ਬਿਲਡਿੰਗ ਦੇ ਕਿਹੜੇ ਕਿਹੜੇ ਭਾਗ ਹੈ, ਉੱਥੇ ਕਿਹੜੀ ਫਿਟਿੰਗ ਕਰਨੀ ਹੈ, ਇਹਦੇ ਬਾਰੇ ਪ੍ਰੋਪਰ ਜਿਹੜੀ ਆ ਉਹ ਜਾਣਕਾਰੀ ਹੋਣੀ ਚਾਹੀਦੀ ਹੈ। ਇਹ ਇਕਾਈ ਸਾਰੇ ਭਾਗਾਂ ਬਾਰੇ ਵੇਰਵੇ ਸਹਿਤ ਦੱਸਦੀ ਹੈ। ਇਹਦੇ ਵਿੱਚ ਆਪਾਂ ਪੜ੍ਹਾਂਗੇ ਕਿ ਬਿਲਡਿੰਗ ਦੇ ਕਿਹੜੇ ਕਿਹੜੇ ਭਾਗ ਹੁੰਦੇ ਆ, ਉਹ ਚੰਗੀ ਤਰ੍ਹਾਂ ਇਹਦੇ ਵਿੱਚ ਆਪਾਂ ਰੀਡ ਕਰਾਂਗੇ। ਇੱਕ ਇਮਾਰਤ ਵਿੱਚ ਪਲੰਬਿੰਗ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਇੱਕ ਇਮਾਰਤ ਵਿੱਚ ਵੱਖੋ ਵੱਖਰੇ ਤੱਤ ਹੁੰਦੇ ਹਨ ਕਿ ਪਲੰਬਿੰਗ ਦੇ ਜਿਹੜੇ ਹੈ ਜਾਂ ਜਿਹੜੇ ਤੱਤ ਹੈ ਇਹ ਬਿਲਡਿੰਗ ਦੇ ਪਾਰਟਸ ਹੁੰਦੇ ਆ ਵੱਖ-ਵੱਖ। ਇਹ ਤੱਤ ਬੁਨਿਆਦ, ਢਾਂਚਾ, ਫਰਸ਼ਾਂ, ਛੱਤ, ਬਾਹਰਲੀਆਂ ਕੰਧਾਂ, ਖਿੜਕੀਆਂ, ਛੱਤ, ਅੰਦਰੂਨੀ ਕੰਧ ਆਦਿ ਸ਼ਾਮਲ ਹੁੰਦੇ ਹਨ। ਇਹ ਕੀ ਹੈ, ਬਿਲਡਿੰਗ ਦੇ ਪਾਰਟਸ ਹੁੰਦੇ ਆ ਜਿੱਥੇ ਜਿੱਥੇ ਆਪਾਂ ਪਲੰਬਿੰਗ ਦਾ ਜਿਹੜਾ ਉਹ ਕੰਮ ਕਰਨਾ ਅਤੇ ਕਿਵੇਂ ਕਰਨਾ, ਇਹ ਆਪਾਂ ਨੂੰ ਅੱਗੇ ਆਪਾਂ ਪੜ੍ਹਾਂਗੇ ਵਿਸਥਾਰਪੂਰਵਕ। ਸਭ ਤੋਂ ਪਹਿਲਾਂ ਆਉਂਦਾ ਫਾਊਂਡੇਸ਼ਨ, ਬੁਨਿਆਦ, ਜਿਹਨੂੰ ਆਪਾਂ ਨੀਂਹ ਵੀ ਕਹਿ ਦਿੰਦੇ ਹਾਂ। ਇਹਦੇ ਬਾਰੇ ਸਾਰਿਆਂ ਨੇ ਸੁਣਿਆ ਹੀ ਹੋਊਗਾ। ਜਦੋਂ ਆਪਾਂ ਮਕਾਨ ਦੀ ਸਟਾਰਟਿੰਗ ਕਰਦੇ ਹਾਂ, ਮਕਾਨ ਪਾਉਣਾ ਸ਼ੁਰੂ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ ਕੀ ਆਉਂਦਾ ਨੀਂਹ। ਇਹ ਇੱਕ ਢਾਂਚਾ ਹੈ ਜੋ ਸੀਮੈਂਟ, ਬੱਜਰੀ, ਰੇਤਾ ਅਤੇ ਲੋਹੇ ਤੋਂ ਬਣਿਆ ਹੁੰਦਾ ਹੈ, ਜੋ ਇਮਾਰਤ ਦੇ ਭਾਰ ਨੂੰ ਧਰਤੀ 'ਤੇ ਤਬਦੀਲ ਕਰਦਾ ਹੈ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਬਿਲਡਿੰਗ ਦਾ ਸਾਰਾ ਭਾਰ ਹੁੰਦਾ, ਸਿੰਗਲ ਸਟੋਰੀ ਬਿਲਡਿੰਗ ਹੋਵੇ ਚਾਹੇ ਡਬਲ ਸਟੋਰੀ ਹੋਵੇ, ਜਿਹੜਾ ਸਾਰਾ ਉਹਦਾ ਭਾਰ ਹੈ ਉਹ ਫਾਊਂਡੇਸ਼ਨ ਯਾਨੀ ਕਿ ਉਹ ਨੀਂਹ 'ਤੇ ਆਉਣਾ ਹੁੰਦਾ। ਇਸੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਜਿਹੜੀ ਨੀਂਹ ਹੈ ਉਹ ਮਜ਼ਬੂਤ ਰੱਖਣੀ ਪੈਂਦੀ ਹੈ ਤਾਂ ਕਿ ਜਿਹੜੀ ਆਪਣੀ ਇਮਾਰਤ ਹੈ ਉਹ ਜ਼ਿਆਦਾ ਟਾਈਮ ਖੜ੍ਹੀ ਰਹੇ। ਇਹ 'ਚ ਦੋ ਪ੍ਰਕਾਰ ਦੀਆਂ ਹੁੰਦੀਆਂ, ਉਥਲ ਨੀਹਾਂ ਅਤੇ ਡੂੰਘੀਆਂ ਬੁਨਿਆਦ, ਸ਼ੈਲੋ ਫਾਊਂਡੇਸ਼ਨ ਅਤੇ ਡੀਪ ਫਾਊਂਡੇਸ਼ਨ। ਜਿਹੜੀ ਸ਼ੈਲੋ ਫਾਊਂਡੇਸ਼ਨ ਹੁੰਦੀ ਹੈ ਇਹ ਥੋੜ੍ਹੀ ਘੱਟ ਡੂੰਘੀ ਹੁੰਦੀ ਹੈ, ਯਾਨੀ ਕਿ 5-6 ਫੁੱਟ ਲਾ ਲਓ, ਠੀਕ ਹੈ, ਇੰਨੀ ਕੁ ਡੂੰਘੀ ਹੁੰਦੀ ਹੈ। ਅਤੇ ਜਿਹੜੀ ਡੀਪ ਫਾਊਂਡੇਸ਼ਨ ਹੁੰਦੀ ਹੈ ਇਹ 12-13 ਫੁੱਟ ਜਿਹੜੀ ਆ ਉਹ ਡੂੰਘੀ ਹੁੰਦੀ ਹੈ। ਜੇ ਆਪਣੇ ਕੋਲ ਸਿੰਗਲ ਸਟੋਰੀ ਹੈ ਮਕਾਨ ਹੈ ਤਾਂ ਫਿਰ ਸ਼ੈਲੋ ਫਾਊਂਡੇਸ਼ਨ ਵੀ ਉਹਦੇ ਲਈ ਠੀਕ ਰਹਿੰਦੀ ਹੈ, ਪਰ ਜੇ ਆਪਣੇ ਕੋਲ ਡਬਲ ਸਟੋਰੀ ਹੈ ਜਾਂ ਟ੍ਰਿਪਲ ਸਟੋਰੀ ਹੈ ਤਾਂ ਉਹਦੇ ਲਈ ਡੀਪ ਫਾਊਂਡੇਸ਼ਨ ਹੀ ਜ਼ਰੂਰੀ ਹੋਊਗੀ। ਇਮਾਰਤ ਦੀ ਲੰਬੀ ਉਮਰ ਲਈ ਇੱਕ ਲੰਮੀ ਇਮਾਰਤ ਦੀ ਮਜ਼ਬੂਤ ਜਿਹੜੀ ਹੈ ਨੀਂਹ ਹੋਣੀ ਚਾਹੀਦੀ ਹੈ। ਨੀਂਹ ਜਿਹੜੀ ਆ ਉਹ ਹਮੇਸ਼ਾ ਮਜ਼ਬੂਤ ਹੋਣੀ ਚਾਹੀਦੀ ਹੈ। ਜਿਵੇਂ ਕਿ ਤੁਸੀਂ ਪਿਕ ਦੇ ਵਿੱਚ ਦੇਖ ਹੀ ਰਹੇ ਹੋ ਕਿ ਸਭ ਤੋਂ ਪਹਿਲਾਂ ਕੀ ਕੀਤਾ ਹੋਇਆ ਉਹਨਾਂ ਨੇ, ਫਾਊਂਡੇਸ਼ਨ ਯਾਨੀ ਕਿ ਇੱਟਾਂ ਨਾਲ ਲੋਹਾ, ਸਰੀਆ ਅਤੇ ਜਿਹੜਾ ਸੀਮੈਂਟ ਹੈ ਉਹ ਮੋਰਟਾਰ ਜਿਹੜਾ ਉਹ ਵਰਤਿਆ ਗਿਆ ਨੀਂਹ ਨੂੰ ਬਣਾਉਣ ਲਈ। ਇਹਦੇ ਵਿੱਚ ਕੀ ਆਪਾਂ ਪਾਰਟਸ ਵੀ ਡਿਵਾਈਡ ਕਰਦੇ ਨੇ ਵੀ ਇੱਥੇ ਆਪਣਾ ਰੂਮ ਆਊਗਾ, ਠੀਕ ਹੈ। ਫਾਊਂਡੇਸ਼ਨ ਦੇ ਵਿੱਚ ਆਪਾਂ ਨੂੰ ਇਹ ਵੀ ਪਤਾ ਲੱਗ ਜਾਂਦਾ ਕਿ ਇੱਥੇ ਆਪਣਾ ਡਰਾਇੰਗ ਰੂਮ ਆਊਗਾ। ਇਹ ਤੋਂ ਜਿਹੜੀ ਆਪਾਂ ਪਰਫੈਕਟ ਹੈ ਜਿਹੜੀ ਉਹ ਪਤਾ ਲਗਾ ਸਕਦੇ ਹਾਂ ਕਿ ਇਹ ਆਪਣੀ ਇਹ ਚੀਜ਼ ਹੈ, ਇਹ ਚੀਜ਼ ਹੈ। ਅਤੇ ਨੀਂਹ ਤੋਂ ਹੀ ਆਪਾਂ ਜਿਹੜਾ ਕਮਰਾ ਉਹ ਸ਼ੁਰੂ ਕਰਦੇ ਹਾਂ ਵੀ ਕਿੰਨੇ ਫੁੱਟ ਦਾ ਆਪਾਂ ਕਮਰਾ ਰੱਖਣਾ। ਸਭ ਤੋਂ ਪਹਿਲਾਂ ਉਹ ਆਪਾਂ ਨੀਂਹ ਦੇ ਵਿੱਚ ਹੀ ਦੇਖ ਲੈਂਦੇ ਹਾਂ ਕਿ ਸਾਡੀ ਜਿਹੜੀ ਲੌਬੀ ਹੈ ਉਹ 20x15 ਦੀ ਹੋਣੀ ਚਾਹੀਦੀ ਹੈ ਜਾਂ ਸਾਡਾ ਜਿਹੜਾ ਰੂਮ ਹੈ ਉਹ 13x13 ਦਾ ਹੋਣਾ ਚਾਹੀਦਾ ਹੈ। ਤਾਂ ਆਪਾਂ ਨੂੰ ਨੀਂਹ ਤੋਂ ਹੀ ਪਤਾ ਲੱਗ ਜਾਂਦਾ, ਠੀਕ ਹੈ। ਉੱਥੋਂ ਹੀ ਆਪਾਂ ਉਹਨੂੰ ਉੱਪਰ ਜਿਹੜਾ ਬਿਲਡਿੰਗ ਨੂੰ ਆ ਉਹ ਚੱਕ ਦਿੰਦੇ ਹਾਂ। ਇਸ ਤੋਂ ਅੱਗੇ ਆਉਂਦਾ ਸਟਰਕਚਰ,
ਯਾਨੀ ਕਿ ਢਾਂਚਾ। ਇਸ ਵਿੱਚ ਪਿੱਲਰ, ਬੀਮ ਅਤੇ ਟਾਈ ਬੀਮ ਸ਼ਾਮਲ ਹੁੰਦੇ ਹਨ, ਜੋ ਕਿ ਮਜ਼ਬੂਤ ਕੰਕਰੀਟ ਜਾਂ ਲੋਹੇ ਤੋਂ ਬਣੇ ਹੁੰਦੇ ਹਨ। ਸਭ ਤੋਂ ਪਹਿਲਾਂ ਜਿਹੜੀ ਮਜ਼ਬੂਤੀ ਹੈ ਉਹ ਕਿਹਦੇ ਵਿੱਚ ਹੋਣੀ ਚਾਹੀਦੀ ਹੈ? ਪਿੱਲਰ ਵਿੱਚ, ਬੀਮ 'ਚ ਅਤੇ ਟਾਈ ਬੀਮ 'ਚ। ਕਿਉਂਕਿ ਸਾਰੀ ਬਿਲਡਿੰਗ ਦਾ ਜਿਹੜਾ ਭਾਰ ਹੁੰਦਾ ਨਾ ਉਹ ਪਿੱਲਰ 'ਤੇ ਆਉਂਦਾ, ਬੀਮ 'ਤੇ ਆਉਂਦਾ ਅਤੇ ਟਾਈ ਬੀਮ 'ਤੇ ਆਉਂਦਾ। ਠੀਕ ਹੈ, ਪਿੱਲਰ ਹੁੰਦੇ ਜਿਹੜੇ ਸਟ੍ਰੇਟ ਖੜ੍ਹੇ ਹੁੰਦੇ, ਆਪਾਂ ਪਿੱਲਰ ਖੜ੍ਹੇ ਕਰਦੇ ਹਾਂ ਉਹਨਾਂ ਨੂੰ ਕਹਿੰਦੇ ਪਿੱਲਰ। ਬੀਮ ਹੁੰਦੇ ਜਿਹੜੇ ਬਿਲਡਿੰਗ ਦੇ ਉੱਤੇ ਪਏ ਹੁੰਦੇ, ਜਿਵੇਂ ਆਪਾਂ ਜਿੱਥੇ ਆਪਾਂ ਉੱਤੇ ਜਿਵੇਂ ਡਬਲ ਸਟੋਰੀ ਬਣਾਉਣਾ ਤਾਂ ਬੀਮ ਦੇ ਉੱਤੇ ਹੀ ਆਪਾਂ ਜਿਹੜਾ ਦੂਜਾ ਕਮਰਾ ਉਹ ਸ਼ੁਰੂ ਕਰਦੇ ਹਾਂ, ਦੂਜੇ ਕਮਰੇ ਦੀ ਜਿਹੜੀ ਬੁਨਿਆਦ ਹੈ ਜਾਂ ਉੱਥੋਂ ਸ਼ੁਰੂ ਕਰਦੇ ਹਾਂ ਆਪਾਂ। ਉਸ ਤੋਂ ਬਾਅਦ ਉਹਦਾ ਟਾਈ ਬੀਮ, ਇਹ ਬੰਨੇ ਹੁੰਦੇ ਆ। ਟਾਈ ਬੀਮ ਹੁੰਦੇ ਆ ਜਿੱਦਾਂ ਵਿਚਕਾਰ ਤੁਸੀਂ ਦੇਖ ਰਹੇ ਹੋ ਇੱਕ ਜਿਹੜਾ ਉਹ ਟਾਈ ਬੀਮ ਹੈ, ਜਿੱਥੇ ਬੰਦਾ ਖੜ੍ਹਾ ਹੋਇਆ। ਉਸ ਤੋਂ ਬਾਅਦ ਆਉਂਦਾ ਫਲੋਰ ਐਂਡ ਸੀਲਿੰਗ, ਫਰਸ਼ ਅਤੇ ਛੱਤ। ਫਰਸ਼ ਇੱਕ ਲੇਟਵੇਦਾਰ ਰੁੱਖ ਵਾਲਾ ਬਿਲਡਿੰਗ ਦਾ ਭਾਗ ਹੁੰਦਾ ਹੈ, ਜਿਸ ਨੂੰ ਸੌਖੇ ਅਤੇ ਸਹਿਜ ਢੰਗ ਨਾਲ ਤੁਰਨ ਫਿਰਨ ਲਈ ਬਣਾਇਆ ਜਾਂਦਾ ਹੈ। ਫਰਸ਼ ਸਾਰਿਆਂ ਨੂੰ ਪਤਾ ਹੀ ਆਪਾਂ ਨੂੰ ਕਿ ਸਭ ਤੋਂ ਥੱਲੇ ਪਾਰਟ ਆਉਂਦਾ ਜਿਹੜਾ ਫਾਊਂਡੇਸ਼ਨ ਤੋਂ ਬਾਅਦ ਉਹ ਕੀ ਆਉਂਦਾ, ਉਹ ਫਰਸ਼ ਦਾ ਆਉਂਦਾ। ਪਹਿਲਾਂ ਮਿੱਟੀ ਨਾਲ ਆਪਾਂ ਜਿਹੜੀ ਉਹ ਆ ਫਾਊਂਡੇਸ਼ਨ ਹੈ, ਜਿਹੜੀ ਉਹ ਨੀਂਹ ਹੈ ਉਹ ਭਰ ਦਿੰਦੇ ਹਾਂ, ਉਹਦੇ ਬਰਾਬਰ ਕਰ ਲੈਂਦੇ ਹਾਂ। ਉਸ ਤੋਂ ਬਾਅਦ ਆਪਾਂ ਉਹਦੇ ਉੱਤੇ ਬੱਜਰੀ ਜਾਂ ਰੋੜੇ ਜਿਹੜੇ ਇੱਟਾਂ ਉਹ ਕੁੱਟ ਦਿੰਦੇ ਹਾਂ। ਠੀਕ ਹੈ, ਅਤੇ ਉਸ ਤੋਂ ਬਾਅਦ ਉਹਦੇ ਉੱਤੇ ਮਟੀਰੀਅਲ ਜਿਹੜਾ ਮੋਟਾਰ, ਠੀਕ ਹੈ, ਸੀਮੈਂਟ, ਬੱਜਰੀ, ਰੇਤਾ ਆਦਿ ਵਗੈਰਾ ਪਾਉਣੇ ਆਪਾਂ ਘੋਲ ਕੇ। ਠੀਕ ਹੈ, ਤਾਂ ਇੱਕ ਘੋਲੂਆ ਜਿਹਨੂੰ ਆਪਾਂ ਆਖ ਦਿੰਦੇ ਹਾਂ। ਠੀਕ ਹੈ, ਤਾਂ ਉਹ ਪਾ ਕੇ ਉਸ ਤੋਂ ਉੱਪਰ ਜੇ ਆਪਾਂ ਟਾਈਲਾਂ ਲਾਉਣੀਆਂ ਹੋਣ ਤਾਂ ਟਾਈਲਾਂ ਲਾ ਦਿੰਦੇ ਹਾਂ। ਜੇ ਫਰਸ਼ ਬੰਨਣੀ ਹੋਵੇ ਜਾਂ ਆਪਾਂ ਪੱਥਰ ਹੈ ਜਿਹੜਾ ਉਹ ਲਾ ਦਿੰਦੇ ਹਾਂ। ਖਾਲੀ ਟਾਈਲਾਂ ਦੋ ਬੀਮ ਦੇ ਵਿਚਕਾਰ ਰੱਖੀਆਂ ਜਾਂਦੀਆਂ ਹਨ। ਬਾਅਦ ਵਿੱਚ ਇਸ ਨੂੰ ਕੰਕਰੀਟ ਦੀ ਇੱਕ ਪਰਤ ਨਾਲ ਢੱਕਿਆ ਜਾਂਦਾ ਹੈ। ਅਤੇ ਇੱਕ ਛੱਤ ਇੱਕ ਓਵਰਹੈੱਡ ਅੰਦਰੂਨੀ ਸਤਹ ਹੈ ਜੋ ਕਮਰੇ ਦੀਆਂ ਉੱਪਰਲੀਆਂ ਸੀਮਾਵਾਂ ਨੂੰ ਕਵਰ ਕਰਦੀ ਹੈ। ਛੱਤ ਆਪਾਂ ਨੂੰ ਪਤਾ ਹੀ ਹੈ ਉੱਪਰਲਾ ਭਾਗ ਹੁੰਦਾ ਜੋ ਕਿ ਆਪਾਂ ਨੂੰ ਮੀਂਹ ਝੱਖੜ ਤੋਂ ਵੀ ਬਚਾਉਂਦੀ ਹੈ। ਠੀਕ ਹੈ, ਅਤੇ ਕਮਰੇ ਦੀ ਜਿਹੜੀ ਉੱਪਰਲੀ ਹੈ ਜਿਹੜੀ ਉਹ ਉੱਪਰ ਜਿਹੜੀ ਆ ਉਹ ਬਣੀ ਹੁੰਦੀ ਹੈ, ਜਿਹੜੀ ਕਿ ਕੰਧਾਂ 'ਤੇ ਕਮਰੇ ਦੀਆਂ ਕੰਧਾਂ 'ਤੇ ਟਿਕੀ ਹੁੰਦੀ ਹੈ। ਉਸ ਤੋਂ ਅੱਗੇ ਆਉਂਦਾ ਐਕਸਟੀਰੀਅਰ ਵਾਲਸ, ਬਾਹਰਲੀਆਂ ਕੰਧਾਂ। ਇਹ ਆਮ ਤੌਰ 'ਤੇ 2 ਇੱਟ ਅਤੇ ਇੱਕ ਇੰਸੂਲੇਟਰ ਪਰਤ ਦੁਆਰਾ ਬਣੀਆਂ ਹੁੰਦੀਆਂ ਹਨ। 2 ਇੱਟ ਦੀਆਂ ਯਾਨੀ ਕਿ 9 ਇੰਚ ਜਿਹੜੀ ਆਪਾਂ ਬਾਹਰਲੀ ਕੰਧ ਹੈ ਉਹ 9 ਇੰਚ ਦੀ ਰੱਖਦੇ ਹਾਂ, ਕਿਉਂਕਿ ਇਹਦੇ ਵਿੱਚ ਵੱਧ ਮਜ਼ਬੂਤੀ ਚਾਹੀਦੀ ਹੁੰਦੀ ਹੈ। ਠੀਕ ਹੈ, ਕਿਉਂਕਿ ਬਾਹਰਲੀ ਕੰਧ ਆਪਾਂ ਹਮੇਸ਼ਾ ਮਜ਼ਬੂਤ ਰੱਖਦੇ ਹਾਂ। ਅਤੇ ਇਹਦੇ ਵਿੱਚ ਜਿਹੜੇ ਆਹ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਕੰਧ ਹੈ, ਉਸ ਤੋਂ ਬਾਅਦ ਕੀ ਹੈ, ਬੀਮ ਆਸੇ ਪਾਸੇ ਬੰਨੇ ਹੋਏ ਆ, ਪਿੱਲਰ ਜਿਹੜੇ ਆਸੇ ਪਾਸੇ ਬੰਨੇ ਹੋਏ ਆ ਤਾਂ ਕਿ ਕੰਧ ਨੂੰ ਜਿਹੜੀ ਹੈ ਮਜ਼ਬੂਤੀ ਦਿੱਤੀ ਜਾ ਸਕੇ। ਠੀਕ ਹੈ, ਕਿਤੇ ਆਪਾਂ ਕੰਧਾਂ ਦੇ ਵਿੱਚ ਨਹੀਂ ਵੀ ਬੰਨ੍ਹਦੇ, ਵੈਸੇ ਕੰਧ ਖੜੀ ਕਰ ਦਿੰਦੇ ਹਾਂ ਇੱਟਾਂ ਨਾਲ, ਕੱਲੀਆਂ ਨਾਲ 9 ਇੰਚੀ ਇੱਟਾਂ ਨਾਲ ਕੰਧ ਖੜੀ ਕਰ ਦਿੰਦੇ ਹਾਂ। ਠੀਕ ਹੈ, ਪਰ ਕੰਧ ਜਿਹੜੀ ਮਜ਼ਬੂਤ ਕੰਧ ਹੈ ਉਹਦੇ ਵਿੱਚ ਆਪਾਂ ਕੀ ਹੈ, ਪਿੱਲਰ ਜਿਹੜਾ ਇੱਕ ਲੋਹੇ ਦਾ ਆਪਾਂ ਜਾਲ ਬੰਨ੍ਹ ਲੈਂਦੇ ਹਾਂ, ਉਹਦੇ ਵਿੱਚ ਫਿਰ ਆਪਾਂ ਮੋਟਰ ਫਿਲ ਕਰਦੇ ਹਾਂ। ਇਹ ਜਿਹੜਾ ਕੰਧ ਨੂੰ ਹੈ ਇਹ ਮਜ਼ਬੂਤ ਰੱਖਦਾ ਹੈ, ਵੀ ਸਟਰੈਂਥ ਜਿਹੜੀ ਹੈ ਕੰਧ ਦੀ ਉਹ ਵੱਧ ਜਾਂਦੀ ਹੈ। ਅਤੇ ਇਹਦੇ ਉੱਤੇ ਆਪਾਂ ਕੀ ਹੈ ਬਾਅਦ 'ਚ ਇੱਟਾਂ ਨਾਲ ਖੜੀ ਕਰਕੇ ਕੰਧ ਉਹਨੂੰ ਪਲਸਤਰ ਕਰ ਦਿੰਦੇ ਹਾਂ। ਉਸ ਤੋਂ ਬਾਅਦ ਆਉਂਦਾ ਵਿੰਡੋਜ਼, ਖਿੜਕੀਆਂ। ਇਹ ਅੰਦਰੂਨੀ ਜਗ੍ਹਾ ਅਤੇ ਬਾਹਰੀ ਦੁਨੀਆ ਦੇ ਵਿਚਕਾਰ ਇੱਕ ਵਿਜ਼ੂਅਲ ਲਿੰਕ ਪ੍ਰਦਾਨ ਕਰਦੀ ਹੈ। ਇਹ ਆਪਾਂ ਨੂੰ ਪਤਾ ਹੀ ਹੈ ਕਿ ਜੇ ਆਪਾਂ ਅੰਦਰ ਬੈਠੇ ਹਾਂ, ਬਾਹਰ ਆਪਾਂ ਦੇਖਣਾ ਤਾਂ ਉਹਦੇ ਲਈ ਆਪਾਂ ਨੂੰ ਕੀ ਚਾਹੀਦੀ ਹੈ, ਖਿੜਕੀ ਥਾਣੀ ਆਪਾਂ ਬਾਹਰ ਦੇਖ ਸਕਦੇ ਹਾਂ। ਇਹ ਘਰ ਦੇ ਲੋਕਾਂ ਦੀ ਮਾਨਸਿਕ ਸਿਹਤ ਲਈ ਬਹੁਤ ਮਹੱਤਵਪੂਰਨ ਹਨ, ਯਾਨੀ ਕਿ ਘਰ ਦੇ ਲੋਕ ਜਿਹੜੇ ਆ ਉਹਨਾਂ ਦੀ ਸਿਹਤ ਲਈ ਕਿਵੇਂ, ਕਿਉਂਕਿ ਆਪਾਂ ਨੂੰ ਜਿਹੜੀ ਸਾਹ ਲੈਣਾ ਉਹ ਸਭ ਤੋਂ ਜ਼ਰੂਰੀ ਹੈ। ਤਾਂ ਜੇ ਸਾਹ ਲੈਣਾ ਤਾਂ ਉਹਦੇ ਲਈ ਆਪਾਂ ਨੂੰ ਬਾਹਰੋਂ ਹਵਾ ਵੀ ਜ਼ਰੂਰੀ ਹੈ, ਤਾਂ ਇਸ ਲਈ ਆਪਾਂ ਵਿੰਡੋਜ਼ ਰੱਖਦੇ ਹਾਂ ਤਾਂ ਕਿ ਹਵਾ ਜਿਹੜੀ ਆ ਉਹ ਅੰਦਰ ਮਕਾਨ ਦੇ ਕ੍ਰੋਸ ਕਰਦੀ ਰਹੇ। ਠੀਕ ਹੈ, ਵਿੰਡੋਜ਼ ਤਾਂ ਨਹੀਂ ਆਉਂਦੀ ਰਹੇ, ਅਤੇ ਜਿਹੜਾ ਸਾਹ ਉਹ ਸੌਖਾ ਆਉਂਦਾ ਰਹੇ। ਕਿਉਂਕਿ ਕਈ ਵਾਰੀ ਆਪਾਂ ਰੂਮ ਬੰਦ ਕਰ ਦਿੰਦੇ ਹਾਂ ਤਾਂ ਆਪਾਂ ਕਹਿ ਦਿੰਦੇ ਹਾਂ ਨਾ ਖਿੜਕੀ ਜਾਂ ਗੇਟ ਖੋਲ੍ਹ ਦਿਓ, ਵੀ ਘਬਰਾਹਟ ਜੀ ਹੋਈ ਜਾਂਦੀ ਹੈ। ਤਾਂ ਉਸੇ ਤਰ੍ਹਾਂ ਹੀ ਇੱਕ ਵਿੰਡੋ ਹੈ ਜਿਹੜੀ ਉਹ ਬਹੁਤ ਜ਼ਰੂਰੀ ਹੈ। ਵਿੰਡੋ ਦੇ ਫਰੇਮ ਉੱਤੇ ਸਥਿਤ ਸਾਰੀਆਂ ਇੱਟਾਂ ਦਾ ਭਾਰ ਚੁੱਕਣ ਲਈ ਵਿੰਡੋ ਉੱਪਰ ਇੱਕ ਛੋਟਾ ਜਿਹਾ ਟਾਈ ਬੀਮ ਰੱਖਿਆ ਜਾਂਦਾ ਹੈ। ਠੀਕ ਹੈ, ਟਾਈ ਬੀਮ ਕਿਉਂ ਰੱਖਿਆ ਜਾਂਦਾ ਹੈ, ਕਿਉਂਕਿ ਜੇ ਆਪਾਂ ਇੱਟਾਂ ਦਾ ਸਿੱਧਾ ਭਾਰ ਹੀ ਖਿੜਕੀ ਜੇ ਆਪਾਂ ਲੱਕੜ ਦੀ ਚੁਗਾਠ ਲਾਈ ਹੈ ਤਾਂ ਉਹਦੇ ਉੱਤੇ ਜਿਹੜਾ ਰੱਖ ਦਿਆਂਗੇ ਲੱਕੜ ਦੇ ਫਰੇਮ ਦੇ ਉੱਤੇ ਇੱਟ ਰੱਖ ਦਿਆਂਗੇ, ਤਾਂ ਜਿਹੜੀ ਲੱਕੜ ਦੀ ਇੰਨੀ ਮਜ਼ਬੂਤੀ ਨਹੀਂ ਹੁੰਦੀ ਕਿ ਉਹ ਭਾਰ ਜਿਹੜਾ ਇੱਟਾਂ ਦਾ ਇੰਨਾ ਸਹਿ ਸਕੇ। ਤਾਂ ਇਹਦੇ ਲਈ ਉੱਤੇ ਕੀ ਹੈ, ਵਿੰਡੋ ਦੇ ਫਰੇਮ ਦੇ ਉੱਤੇ ਇੱਕ ਟਾਈ ਬੀਮ ਬਣਾਇਆ ਜਾਂਦਾ ਜਿਹੜਾ ਕਿ ਇੱਟਾਂ ਦੇ ਭਾਰ ਨੂੰ ਆਸਾਨੀ ਨਾਲ ਸਹਿ ਜਾਂਦਾ ਹੈ।
ਉਸ ਤੋਂ ਬਾਅਦ ਆਉਂਦਾ ਰੂਫ, ਯਾਨੀ ਕਿ ਛੱਤ। ਇਸ ਦਾ ਕੰਮ ਇੱਕ ਇਮਾਰਤ ਨੂੰ ਮੌਸਮ ਤੋਂ ਬਚਾਉਣਾ ਅਤੇ ਅੰਦਰ ਗਰਮੀ ਨੂੰ ਬਰਕਰਾਰ ਰੱਖਣਾ ਹੁੰਦਾ ਹੈ। ਜਿਹੜੀ ਆਪਣੇ ਅੰਦਰ ਗਰਮੀ ਹੁੰਦੀ ਹੈ, ਰੂਮ ਟੈਂਪਰੇਚਰ ਹੈ ਜਿਹੜਾ, ਉਹਨੂੰ ਵੀ ਬਰਕਰਾਰ ਰੱਖਦੀ ਹੈ ਅਤੇ ਮੀਂਹ ਕਣੀ ਤੋਂ ਵੀ ਜਿਹੜਾ ਆਪਾਂ ਨੂੰ ਬਚਾਉਂਦੀ ਹੈ। ਇਸ ਨੂੰ ਬਣਾਉਣ ਵਿੱਚ ਲੱਕੜ, ਲੋਹੇ, ਸੀਮੈਂਟ, ਕੰਕਰੀਟ, ਇੱਟਾਂ, ਥਰਮਲ ਪਦਾਰਥ ਆਦਿ ਸ਼ਾਮਲ ਹੁੰਦੇ ਹਨ। ਠੀਕ ਹੈ, ਜਦੋਂ ਆਪਾਂ ਛੱਤ ਬਣਾਉਣੀ ਹੈ ਤਾਂ ਲੋਹਾ, ਲੱਕੜ, ਸੀਮੈਂਟ, ਕੰਕਰੀਟ, ਇੱਟਾਂ, ਥਰਮਲ ਆਦਿ ਜਿਹੜੇ ਵਰਤੇ ਜਾਂਦੇ ਆ। ਅੱਜ ਕੱਲ੍ਹ ਛੱਤ RCC ਸਲੈਬ ਜਾਂ RBCC ਦੀ ਛੱਤ ਬਣਾਈ ਜਾਂਦੀ ਹੈ। ਠੀਕ ਹੈ, ਪਹਿਲਾਂ ਜਿਹੜੀ ਆਪਣੀ ਛੱਤ ਹੁੰਦੀ ਸੀ, ਤੁਸੀਂ ਆਮ ਦੇਖਿਆ ਹੋਊਗਾ, ਉਹ ਛੱਤ ਜਿਹੜੀ ਹੁੰਦੀ ਸੀ ਟਾਈਲਾਂ ਦੀ ਹੁੰਦੀ ਸੀ, ਜਾਂ ਵਿੱਚ ਆਪਾਂ ਬਾਲੇ ਲਾਉਂਦੇ ਸੀਗੇ। ਠੀਕ ਹੈ, ਤਾਂ ਉਸ ਤੋਂ ਬਾਅਦ ਕੀ ਆਉਣ ਲੱਗ ਗਿਆ, ਉਸ ਤੋਂ ਬਾਅਦ ਆਪਾਂ ਗਾਡਰ, ਛੋਟੇ ਛੋਟੀਆਂ ਬਾਲੀਆਂ ਰੱਖ ਕੇ ਅਤੇ ਵਿਚਾਰ ਗਾਡਰ ਪਾ ਕੇ ਉਹਨਾਂ ਨੂੰ ਜਿਹੜਾ ਰੋਕ ਦਿੰਦੇ ਸੀਗੇ ਅਤੇ ਉੱਪਰ ਇੱਟਾਂ ਦੀ ਜਿਹੜੀ ਹੈ ਉਹ ਪਰ ਚੜ੍ਹਾਉਂਦੇ ਸੀ, ਤਾਂ ਉਹਦੀ ਛੱਤ ਬਣੀ ਹੁੰਦੀ ਸੀ। ਅੱਜ ਕੱਲ੍ਹ ਜਿਹੜੀਆਂ ਛੱਤਾਂ ਉਹ ਹੁੰਦੀਆਂ RCC, ਰੇਨਫੋਰਸਡ ਕੰਕਰੀਟ ਸੀਮੈਂਟ, ਉਹਦੀਆਂ ਜਿਹੜੀਆਂ ਬਣੀਆਂ ਹੁੰਦੀਆਂ। ਇਹਦੇ ਵਿੱਚ ਤੁਸੀਂ ਫੋਟੋ ਦੇ ਵਿੱਚ ਦੇਖ ਹੀ ਰਹੇ ਹੋ ਕਿ ਪਹਿਲਾਂ ਬੀਮ ਬੰਨ੍ਹਿਆ ਜਾਂਦਾ, ਕਿ ਜਾਲ ਬੰਨ੍ਹਿਆ ਜਾਂਦਾ। ਠੀਕ ਹੈ, ਤਾਂ ਜਾਲ ਜਿਹੜਾ ਉਹ ਸਰੀਏ ਦਾ ਬੰਨ੍ਹ ਕੇ ਅਤੇ ਉਹਦੇ ਵਿੱਚ ਆਪਾਂ ਮੋਟਰ, ਯਾਨੀ ਕਿ ਸੀਮੈਂਟ, ਬੱਜਰੀ, ਕੰਕਰੀਟ, ਰੇਤਾ ਆਦਿ ਜਿਹੜਾ ਉਹ ਪਾ ਦਿੰਦੇ ਹਾਂ। ਤਾਂ ਇਹ ਜਿਹੜਾ ਲੈਂਟਰ ਹੈ, ਇਹਨੂੰ ਆਪਾਂ ਕਹਿ ਦਿੰਦੇ ਹਾਂ ਲੈਂਟਰ ਵੀ ਮਕਾਨ ਦਾ ਪਾਤਾ। ਠੀਕ ਹੈ, ਤਾਂ ਉਹ ਜਿਹੜਾ 14 ਦਿਨਾਂ ਬਾਅਦ ਜਦੋਂ ਆਪਾਂ ਇਹਨੂੰ ਖੋਲ੍ਹਦੇ ਹਾਂ, ਜਦੋਂ ਲੈਂਟਰ ਥੱਲੇ ਫੱਟੀਆਂ ਪਾਈਆਂ ਹੁੰਦੀਆਂ, ਜਦੋਂ ਆਪਾਂ ਉਹਨਾਂ ਨੂੰ 14 ਦਿਨਾਂ ਬਾਅਦ ਖੋਲ੍ਹਦੇ ਹਾਂ, ਤਾਂ ਉਸ ਤੋਂ ਬਾਅਦ ਕੀ ਕੀਤਾ ਜਾਂਦਾ ਕਿ ਕਿਤੇ ਛੇਕ ਜਾਂ ਵਗੈਰਾ ਨਾ ਰਹਿ ਗਿਆ ਹੋਵੇ। ਇਸ ਲਈ ਆਪਾਂ ਇੱਕ ਤਾਂ ਮਟੀਰੀਅਲ ਆਉਂਦਾ, ਠੀਕ ਹੈ, ਜਿਹੜਾ ਕਿ ਸੀਲਿੰਗ ਮਟੀਰੀਅਲ ਹੁੰਦਾ, ਉਹ ਆਪਾਂ ਉੱਤੇ ਘੋਲੂਆ ਜਿਹੜਾ ਪੈਟਰੋਲ ਦੀ ਤਰ੍ਹਾਂ ਜੈਲੀ ਜੀ ਹੁੰਦੀ ਹੈ ਇੱਕ, ਉਹ ਸਾਰੀ ਛੱਤ ਦੇ ਉੱਤੇ ਪਾ ਦਿੰਦੇ ਹਾਂ ਤਾਂ ਕਿਤੋਂ ਵੀ ਲੀਕੇਜ ਨਾ ਹੋਵੇ। ਜਾਂ ਆਪਾਂ ਮੇਨ ਤੌਰ 'ਤੇ ਕਈ ਲੋਕ ਕੀ ਕਰਦੇ ਆ, ਲੁੱਕ ਦੀ ਜਿਹੜੀ ਆਪਾਂ ਸੜਕਾਂ 'ਤੇ ਲੁੱਕ ਪਾਉਂਦੇ ਹਾਂ ਨਾ, ਠੀਕ ਹੈ, ਤਾਂ ਉਹ ਸਾਰੀ ਛੱਤ ਦੇ ਉੱਤੇ ਛਿੜਕਾਅ ਕਰ ਦਿੰਦੇ ਆ ਉਹਦਾ, ਜਾਂ ਉਹਨੂੰ ਉਹਦੇ ਨਾਲ ਕਵਰ ਕਰ ਦਿੰਦੇ ਆ ਤਾਂ ਕਿ ਕਿਤੋਂ ਵੀ ਲੀਕ ਨਾ ਹੋਵੇ। ਤਾਂ ਉਸ ਤੋਂ ਬਾਅਦ ਉਹਦੇ ਉੱਤੇ ਕੀ ਕੀਤਾ ਜਾਂਦਾ, ਟਾਈਲਾਂ। ਤਾਂ ਟਾਈਲਾਂ ਦੀ ਜਿਹੜੀ ਫਰਸ਼ ਬੰਨੀ ਜਾਂਦੀ ਹੈ, ਟਾਈਲਾਂ ਦੇ ਉੱਤੇ ਆਪਾਂ ਘੋਲੂਆ ਪਾ ਦਿੰਦੇ ਹਾਂ, ਤਾਂ ਜਿਹੜੀ ਛੱਤ ਹੈ ਉਹ ਬਹੁਤ ਮਜ਼ਬੂਤ ਹੋ ਜਾਂਦੀ ਹੈ। ਇਸ ਤੋਂ ਅੱਗੇ ਆਉਂਦਾ ਇੰਟਰਨਲ ਵਾਲਸ, ਯਾਨੀ ਕਿ ਅੰਦਰੂਨੀ ਕੰਧਾਂ। ਅੰਦਰੂਨੀ ਕੰਧ ਦਾ ਮੁੱਖ ਕਾਰਜ ਘਰ ਦੇ ਅੰਦਰ ਸਮੁੱਚੀ ਥਾਂ ਨੂੰ ਛੋਟੇ ਛੋਟੇ ਸਥਾਨਾਂ ਵਿੱਚ ਵੰਡਣਾ ਹੁੰਦਾ ਹੈ। ਇਹ ਇੱਟ ਜਾਂ ਲੱਕੜ ਦੀ ਬਣੀ ਹੁੰਦੀ ਹੈ। ਜਿਹੜੀ ਆਪਣੀ ਅੰਦਰਲੀ ਕੰਧ ਹੁੰਦੀ ਹੈ, ਇਹ ਮੇਨਲੀ ਤੌਰ 'ਤੇ ਵੈਸੇ ਆਪਾਂ ਕਈ 9 ਇੰਚ ਦੀ ਬਣਾ ਲੈਂਦੇ ਆ ਮਜ਼ਬੂਤੀ ਲਈ, ਪਰ ਉਹ 4 ਇੰਚ ਦੀ ਹੁੰਦੀ ਹੈ ਜਿਹੜੀ ਕੰਧ ਹੁੰਦੀ ਹੈ ਇਹ। ਠੀਕ ਹੈ, ਯਾਨੀ ਕਿ ਸਿੰਗਲ ਇੱਟ ਦੀ, ਜਾਂ ਕਈ ਡਬਲ ਇੱਟ ਦੀ ਵੀ ਬਣਾ ਲੈਂਦੇ ਆ, ਜ਼ਰੂਰੀ ਨਹੀਂ ਹੁੰਦਾ ਕਿ ਸਿੰਗਲ ਇੱਟ ਦੀ ਹੀ ਹੋਵੇ। ਠੀਕ ਹੈ, ਤਾਂ ਇਹ ਕੰਧਾਂ ਦਾ, ਅੰਦਰੂਨੀ ਕੰਧਾਂ ਦਾ ਕੀ ਕੰਮ ਹੁੰਦਾ, ਇਹ ਆਪਣੇ ਜਿਹੜੇ ਅੰਦਰਲਾ ਭਾਗ ਹੁੰਦਾ ਨਾ ਕਮਰੇ ਦਾ ਜਾਂ ਮਕਾਨ ਦਾ, ਉਹਨੂੰ ਅੱਡ ਅੱਡ ਡਿਵਾਈਡ ਕਰ ਦਿੰਦੀਆਂ। ਜਿਵੇਂ ਕਿਚਨ ਨੂੰ ਡਿਵਾਈਡ ਕਰਤਾ, ਬੈੱਡਰੂਮ ਨੂੰ ਡਿਵਾਈਡ ਕਰਤਾ, ਡਰਾਇੰਗ ਰੂਮ ਨੂੰ ਡਿਵਾਈਡ ਕਰਤਾ, ਬਾਥਰੂਮ ਨੂੰ ਡਿਵਾਈਡ ਕਰਤਾ। ਠੀਕ ਹੈ, ਜਿਹੜੇ ਆਪਣੇ ਕਮਰਿਆਂ ਨੂੰ ਅੰਦਰ ਹੈ, ਜਿਹੜਾ ਆਪਣਾ ਇੱਕ ਹਾਲ ਦੀ ਤਰ੍ਹਾਂ ਬਣ ਜਾਂਦੀ ਹੈ ਅੰਦਰ ਜਦੋਂ ਬਿਲਡਿੰਗ ਬਣਾਉਂਦੇ ਆਪਾਂ, ਤਾਂ ਜਿਹੜੇ ਕੰਧਾਂ ਨੂੰ ਉਹਨਾਂ ਨੂੰ ਡਿਵਾਈਡ ਕਰਦੀ ਹੈ ਵੀ ਆਹ ਵੱਖਰੇ ਵੱਖਰੇ ਰੂਮ ਹੈ। ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਲੋਬੀ ਹੈ ਜਿਹੜੀ, ਉਹ ਆਪਣੀ 20x12 ਦੀ ਹੋਣੀ ਚਾਹੀਦੀ ਹੈ ਜਿਵੇਂ, ਤਾਂ ਉਹਦੇ ਨਾਲ ਕੰਧਾਂ ਨਾਲ ਉਹਨੂੰ ਡਿਵਾਈਡ ਕੀਤਾ ਜਾਂਦਾ। ਉਸ ਤੋਂ ਅੱਗੇ ਆਉਂਦਾ ਕਟਿੰਗ ਔਰ ਓਪਨਿੰਗ ਇਨ ਸਟਰਕਚਰਸ, ਢਾਂਚੇ ਵਿੱਚ ਕੱਟਣਾ ਜਾਂ ਖੋਲ੍ਹਣਾ। ਉਹਦੇ ਲਈ ਕੀ ਕਰਨਾ ਆਪਾਂ, ਡਰਿਲਿੰਗ। ਡਰਿਲਿੰਗ ਬਾਰੇ ਸਾਰਿਆਂ ਨੂੰ ਪਤਾ ਹੀ ਹੈ ਕਿ ਡਰਿਲ ਵਰਤੀ ਜਾਂਦੀ ਹੈ। ਇੱਕ ਡਰਿਲ ਬਹੁਤ ਸ਼ਕਤੀਸ਼ਾਲੀ ਅਤੇ ਸੰਭਾਵਿਤ ਤੌਰ 'ਤੇ ਖਤਰਨਾਕ ਸਾਧਨ ਹੈ। ਖਤਰਨਾਕ ਕਿਉਂ ਹੈ, ਕਿਉਂਕਿ ਇਹ ਬਹੁਤ ਤੇਜ਼ੀ ਨਾਲ ਚੱਲਦਾ ਹੈ, ਇਸੇ ਲਈ ਜੇ ਮਾੜੀ ਜਿਹੀ ਵੀ ਆਪਾਂ ਆਸੇ ਪਾਸੇ ਦੇਖ ਲਿਆ ਜਾਂ ਕੋਈ ਵੀ ਹੋ ਗਿਆ ਤਾਂ ਆਪਣੇ ਵੱਜ ਸਕਦੀ ਹੈ। ਇੱਕ ਡਰਿਲ ਆਸਾਨੀ ਨਾਲ ਕੰਧ ਵਿੱਚ ਛੇਕ ਕਰ ਸਕਦੀ ਹੈ, ਬਿਜਲੀ 'ਤੇ ਚੱਲਦੀ ਹੈ ਇਹ ਆਸਾਨੀ ਨਾਲ। ਜਿਹੜੀ ਇਹਦੇ ਕਿ ਬਿੱਟ ਲੱਗੀ ਹੁੰਦੀ ਹੈ ਉਹਦੀ ਸਪੀਡ ਬਹੁਤ ਤੇਜ਼ ਹੁੰਦੀ ਹੈ ਅਤੇ ਉਹਦੇ ਵਿੱਚ ਛੇਕ ਜਿਹੜਾ ਉਹ ਆਸਾਨੀ ਨਾਲ ਕੀਤਾ ਜਾ ਸਕਦਾ। ਹਾਲਾਂਕਿ ਇੱਕ ਡਰਿਲ ਦੀ ਵਰਤੋਂ ਕਰਦੇ ਸਮੇਂ ਹੇਠ ਲਿਖੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ। ਹੁਣ ਆਪਾਂ ਪੜ੍ਹਾਂਗੇ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਵਰਤੀਆਂ ਜਾਂਦੀਆਂ ਡਰਿਲ ਨੂੰ ਚਲਾਉਣ ਲਈ। ਡਰਿਲ ਨੂੰ ਚਲਾਉਣ ਸ਼ੁਰੂ ਕਰਨ ਤੋਂ ਪਹਿਲਾਂ ਹਮੇਸ਼ਾ ਦੀਵਾਰ ਨਾਲ ਚੱਲ ਰਹੀ ਬਿਜਲੀ ਦੀ ਕੇਬਲ ਦੀ ਜਾਂਚ ਕਰੋ, ਕਿਉਂਕਿ ਇਹ ਘਾਤਕ ਹੋ ਸਕਦੀ ਹੈ। ਪਹਿਲਾਂ ਕੰਧਾਂ ਨੂੰ ਚੰਗੀ ਤਰ੍ਹਾਂ, ਕੰਧ ਨੂੰ ਦੇਖੋ ਕਿ ਕਿਤੇ ਉੱਤੇ ਬਿਜਲੀ ਦੀ ਤਾਰ ਹੈ ਜਿਹੜੀ ਉਹ ਕਿਤੇ ਨੰਗੀ ਤਾਂ ਨਹੀਂ ਰਹਿ ਗਈ। ਠੀਕ ਹੈ, ਕਿਉਂਕਿ ਇਹ ਹੋ ਸਕਦਾ ਹੈ ਕਿ ਕਿਤੋਂ ਨੰਗੀ ਰਹਿ ਗਈ ਹੋਵੇ ਜਾਂ ਕੰਧ ਦੇ ਅੰਦਰ ਕੋਈ ਬਿਜਲੀ ਦੀ ਤਾਰ ਹੋਵੇ ਜਿਹਦੇ ਨਾਲ ਡਰਿਲ ਟਕਰਾ ਜੇ ਅਤੇ ਉਸ ਤੋਂ ਬਾਅਦ ਆਪਾਂ ਨੂੰ ਕਰੰਟ ਲੱਗ ਜੇ। ਤਾਂ ਇਹ ਸਭ ਤੋਂ ਪਹਿਲਾਂ ਚੈੱਕ ਕਰਨਾ ਜ਼ਰੂਰੀ ਹੈ। ਦੂਸਰਾ, ਕਦੇ ਢਿੱਲੇ ਕੱਪੜੇ ਜਾਂ ਲਟਕਦੇ ਗਹਿਣਿਆਂ ਨੂੰ ਨਾ ਪਹਿਨੋ, ਕਿਉਂਕਿ ਜਿਵੇਂ ਹੀ ਵਿਅਕਤੀ ਇਸ ਦੀ ਵਰਤੋਂ ਕਰਨ ਲਈ ਝੁਕਦਾ ਹੈ ਤਾਂ ਡਰਿਲ ਵਿੱਚ ਫਸ ਸਕਦੇ ਆ। ਠੀਕ ਹੈ, ਡਰਿਲ ਨੂੰ ਚੱਕਣ ਲਈ ਜਾਂ ਡਰਿਲ ਜਦੋਂ ਚਲਾਉਂਦਾ ਵਿਅਕਤੀ ਜੇ ਝੁਕਦਾ ਨਾ, ਤਾਂ ਉਹਦੇ ਵਿੱਚ ਜਿਹੜੇ ਕੱਪੜੇ ਆ ਉਹ ਜੇ ਫਸ ਗਏ ਤਾਂ ਆਪਣੇ ਜਿਹੜਾ ਅੰਗ ਨੂੰ ਵੀ ਕਿਸੇ ਨੂੰ ਜਿਹੜਾ ਨੁਕਸਾਨ ਉਹ ਪਹੁੰਚ ਸਕਦਾ ਹੈ।
ਡਰਿੱਲ ਬਿੱਟ ਵਰਤੋਂ ਦੇ ਨਾਲ ਗਰਮ ਹੋ ਜਾਂਦੀ ਹੈ, ਇਸ ਲਈ ਆਪਣੇ ਹੱਥ ਨੂੰ ਇਸ ਤੋਂ ਦੂਰ ਰੱਖੋ। ਜਿਹੜੀ ਡਰਿੱਲ ਬਿੱਟ ਹੈ ਉਹ ਇੰਨੀ ਤੇਜ਼ੀ ਨਾਲ ਚੱਲਦੀ ਹੈ ਅਤੇ ਕੰਧ ਦੇ ਅੰਦਰ ਜਦੋਂ ਜਾਂਦੀ ਹੈ ਤਾਂ ਉਹ ਜਿਹੜੀ ਬਹੁਤ ਜ਼ਿਆਦਾ ਗਰਮ ਹੋ ਜਾਂਦੀ ਹੈ, ਤਾਂ ਆਪਦੇ ਹੱਥ ਨੂੰ ਉਹ ਤੋਂ ਦੂਰ ਰੱਖੋ ਤਾਂ ਕਿ ਆਪਣੇ ਹੱਥ ਨੂੰ ਕੋਈ ਉਹਦੇ ਨਾਲ ਨੁਕਸਾਨ ਨਾ ਪਹੁੰਚੇ। ਇਹ ਸੁਨਿਸ਼ਚਿਤ ਕਰੋ ਕਿ ਤੁਸੀਂ ਜਿਸ ਕਿਸਮ ਦੀ ਕੰਧ ਵਿੱਚ ਡਰਿੱਲ ਕਰ ਰਹੇ ਹੋ ਉਸ ਲਈ ਤੁਸੀਂ ਡਰਿੱਲ ਬਿੱਟ ਦਾ ਸਹੀ ਆਕਾਰ ਵਰਤੋ। ਇਹ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿਹੜੇ ਆਕਾਰ ਦੀ ਜਿਹੜੀ ਡਰਿੱਲ ਹੈ ਵਰਤੀ ਜਾਣੀ ਚਾਹੀਦੀ ਹੈ, ਕਿਉਂਕਿ ਜਿਹੜਾ ਇਹਦਾ ਆਕਾਰ ਹੁੰਦਾ ਹੈ ਉਹ ਕੰਧ ਦਾ ਤੀਜਾ ਹਿੱਸਾ ਹੁੰਦਾ ਹੈ। 4 ਇੰਚੀ ਕੰਧ ਆ ਤਾਂ ਉਹਦਾ ਤੀਜਾ ਹਿੱਸਾ ਵਰਤੋ ਡਰਿੱਲ ਬਿੱਟ, ਜੇ 9 ਇੰਚੀ ਕੰਧ ਆ ਤਾਂ ਉਹਦਾ ਤੀਜਾ ਹਿੱਸਾ ਵਰਤੋ। ਠੀਕ ਹੈ, ਇਹ ਹਮੇਸ਼ਾ ਧਿਆਨ 'ਚ ਰੱਖਣਾ ਕਿ ਡਰਿੱਲ ਬਿੱਟ ਇਹ ਨਾ ਹੋਵੇ ਕਿ 4 ਇੰਚੀ ਕੰਧ ਹੋਵੇ ਅਤੇ ਜਿਹੜੀ ਬਿੱਟ ਹੈ ਤੁਸੀਂ ਉਹ 5 ਇੰਚ ਦੀ ਲੈ ਲਓ। ਠੀਕ ਹੈ, ਤਾਂ ਕਿ ਉਹ ਆਰ ਪਾਰ ਹੀ ਹੋ ਜੇ ਉਹਦੇ, ਇੱਦਾਂ ਨਹੀਂ ਹੋਣਾ ਚਾਹੀਦਾ। 5ਵਾਂ ਪੁਆਇੰਟ ਹੈ, ਜੇ ਤੁਸੀਂ ਟਾਈਲਾਂ ਵਿੱਚ ਡਰਿੱਲ ਕਰ ਰਹੇ ਹੋ ਤਾਂ ਡਰਿੱਲ ਨੂੰ ਭਟਕਣ ਤੋਂ ਰੋਕਣ ਲਈ ਵਿਸ਼ੇਸ਼ ਟਾਇਲ ਡਰਿੱਲ ਬਿੱਟ ਦੀ ਵਰਤੋਂ ਕਰੋ ਅਤੇ ਡਰਿੱਲ ਨੂੰ ਭਟਕਣ ਤੋਂ ਰੋਕਣ ਲਈ ਉਸ ਜਗ੍ਹਾ 'ਤੇ ਨਕਾਬ ਜਾਂ ਨੱਕ ਦੇ ਨਿਕਾਇਆਂ ਦੇ ਥੋੜ੍ਹੇ ਜਿਹੇ ਟਿਕੜੇ ਚਿਪਕਾਓ। ਠੀਕ ਹੈ, ਜੇ ਤੁਸੀਂ ਟਾਈਲਾਂ 'ਚ ਡਰਿੱਲ ਕਰ ਰਹੇ ਹੋ ਤਾਂ ਟਾਈਲਾਂ ਲਈ ਸਪੈਸ਼ਲ ਜਿਹੜੀ ਡਰਿੱਲ ਆਉਂਦੀ ਹੈ, ਠੀਕ ਹੈ, ਉਹੀ ਵਰਤੋ ਤਾਂ ਕਿ ਕਿਉਂਕਿ ਉਹੀ ਟਾਇਲ ਦੇ ਵਿੱਚ ਜਿਹੜੀ ਛੇਕ ਉਹ ਆਸਾਨੀ ਨਾਲ ਕਰ ਸਕਦੀ ਹੈ। ਠੀਕ ਹੈ, ਜੇ ਆਪਾਂ ਦੂਜੀ ਡਰਿੱਲ ਵਰਤਾਂਗੇ ਤਾਂ ਉਹ ਡਰਿੱਲ ਬਿੱਟ ਵਰਤਾਂਗੇ ਤਾਂ ਉਹ ਟੁੱਟ ਵੀ ਸਕਦੀ ਹੈ। ਠੀਕ ਹੈ, ਤਾਂ ਸਹੀ ਡਰਿੱਲ ਬਿੱਟ ਦੀ ਜਿਹੜੀ ਆ ਉਹ ਵਰਤੋਂ ਕਰਨੀ ਹੈ। ਜੇ ਤੁਸੀਂ ਪਲਾਸਟਰ ਬੋਰਡ ਵਿੱਚ ਡਰਿੱਲ ਕਰ ਰਹੇ ਹੋ ਤਾਂ ਇਹ ਪਤਾ ਲਗਾਉਣ ਲਈ ਦੀਵਾਰ 'ਤੇ ਟੈਪ ਕਰੋ ਕਿ ਇੱਥੇ ਥਾਂ ਖਾਲੀ ਹੈ ਜਾਂ ਨਹੀਂ। ਇਹ ਉਹ ਥਾਂ ਹੋਵੇਗੀ ਜਿੱਥੇ ਲੱਕੜ ਦਾ ਜੋੜ ਹੁੰਦਾ ਹੈ, ਸਿਰਫ ਇਸ ਵਿੱਚ ਡਰਿੱਲ ਕਰਨਾ। ਜਿੱਥੇ ਲੱਕੜ ਦਾ ਜੋੜ ਹੋਊਗਾ, ਠੀਕ ਹੈ, ਉੱਥੇ ਡਰਿੱਲ ਕਰਿਓ ਕਿਉਂਕਿ ਉੱਥੇ ਆਸਾਨੀ ਨਾਲ ਜਿਹੜਾ ਹੈ ਡਰਿੱਲ ਹੋ ਜਾਊਗਾ। ਇਸ ਉਦੇਸ਼ ਲਈ ਹਮੇਸ਼ਾ ਇੱਕ ਐਕਸਟੈਂਸ਼ਨ ਕੋਡ ਦੀ ਵਰਤੋਂ ਕਰੋ ਕਿਉਂਕਿ ਡਰਿੱਲ ਲਈ ਲੰਬੇ ਤਾਰ ਦੀ ਜ਼ਰੂਰਤ ਹੁੰਦੀ ਹੈ। ਜਿਵੇਂ ਕਿ ਆਪਾਂ ਦੇਖਿਆ ਹੁੰਦਾ ਕਿ ਜਦੋਂ ਆਪਾਂ ਡਰਿੱਲ ਵਰਤਦੇ ਹਾਂ ਤਾਂ ਆਪਾਂ ਹਰੇਕ ਥਾਂ 'ਤੇ ਤਾਂ ਆਪਣੇ ਜਿਹੜਾ ਬੋਰਡ ਆ ਉਹ ਬਿਜਲੀ ਵਾਲਾ ਉਹ ਲੱਗਿਆ ਨਹੀਂ ਹੁੰਦਾ। ਠੀਕ ਹੈ, ਕਿਉਂਕਿ ਜੇ ਆਪਾਂ ਤਾਂ ਉਹਦਾ ਆਪਣਾ ਟਾਈਮ ਵੀ ਜ਼ਿਆਦਾ ਵੇਸਟ ਹੋਊਗਾ ਜੇ ਆਪਾਂ ਇੱਕ ਥਾਂ ਤੋਂ ਤਾਰ ਪੱਟ ਕੇ ਦੂਜੀ ਥਾਂ 'ਤੇ ਲਾਵਾਂਗੇ। ਤਾਂ ਇੱਕ ਐਕਸਟੈਂਸ਼ਨ ਵਰਤ ਲਓ, ਲੰਬੀ ਤਾਰ ਵਾਲੀ ਐਕਸਟੈਂਸ਼ਨ ਰੱਖ ਲਓ ਤਾਂ ਕਿ ਸਾਰੇ ਮਕਾਨ 'ਚ ਆਪਾਂ ਜਿਵੇਂ ਉਹ ਕਰਦੇ ਜਾਂਦੇ ਹਾਂ ਤਾਰ ਆਪਣੇ ਨਾਲ ਜਾਂਦੀ ਰਹੇ ਅਤੇ ਇਹ ਕੰਮ ਵੀ ਜਿਹੜਾ ਆਸਾਨੀ ਨਾਲ ਅਤੇ ਪੂਰੇ ਟਾਈਮ 'ਤੇ ਹੋ ਜੇ। ਉਸ ਤੋਂ ਅੱਗੇ ਆਉਂਦਾ ਨੇਲਿੰਗ ਹੁੰਦਾ ਠੋਕਣਾ। ਠੀਕ ਹੈ, ਨੇਲਿੰਗ ਹਥੌੜੇ ਦੀ ਮਦਦ ਨਾਲ ਕਿਸੇ ਵੀ ਚੀਜ਼ ਨੂੰ ਸਤਹਿ 'ਤੇ ਬੰਨ੍ਹਣ ਜਾਂ ਹੋਰ ਕੰਮਾਂ ਲਈ ਕੀਤੀ ਜਾਂਦੀ ਹੈ। ਇਸ ਕੰਮ ਲਈ ਵੱਖ-ਵੱਖ ਤਰ੍ਹਾਂ ਦੇ ਨੇਲ ਵਰਤੇ ਜਾਂਦੇ ਹੈ। ਠੀਕ ਹੈ, ਨੇਲ ਤੁਸੀਂ ਸੁਣੇ ਹੋਊਗਾ, ਮੇਖਾਂ ਨੂੰ ਕਹਿੰਦੇ ਆਪਾਂ। ਠੀਕ ਹੈ, ਜਿਹੜੀਆਂ ਵੱਖ-ਵੱਖ ਆਕਾਰ ਦੀਆਂ ਮੇਖਾਂ ਵਰਤੀਆਂ ਜਾਂਦੀਆਂ, ਆਪਣੇ ਵੈਸੇ ਘੱਟ ਯੂਜ਼ ਕਰਦੇ ਆ, ਲੱਕੜ ਦੇ ਕੰਮ 'ਚ ਆਪਣੇ ਜ਼ਿਆਦਾ ਯੂਜ਼ ਕਰਦੇ ਆ। ਬਾਹਰ ਜਿਹੜੇ ਮਕਾਨ ਹੀ ਲੱਕੜ ਦੇ ਹੁੰਦੇ ਆ, ਇਸੇ ਲਈ ਉੱਥੇ ਜਿਹੜੀ ਨੇਲਿੰਗ ਹੈ ਉਹ ਜ਼ਿਆਦਾ ਕੀਤੀ ਹਥੌੜੇ ਦੀ ਮਦਦ ਨਾਲ ਜਿਹੜਾ ਉਹਨੂੰ ਨੇਲ ਨੂੰ ਠੋਕਿਆ ਜਾਂਦਾ। ਠੀਕ ਹੈ, ਤਾਂ ਇਹ ਕੀ ਹੁੰਦਾ ਵੀ ਇੱਕ ਲੱਕੜ ਨੂੰ ਬੰਨ੍ਹਣ ਲਈ, ਜਿਵੇਂ ਆਪਾਂ ਬਣਾਉਣੇ ਜਦੋਂ ਆਪਾਂ ਬਾਰੀਆਂ ਜਾਂ ਗੇਟ ਬਣਾਉਣੇ ਆ ਆਪਣੇ, ਦੇਖਿਆ ਹੋਊਗਾ ਜਦੋਂ ਆਪਾਂ ਚੁਗਾਠਾਂ ਬਣਾਉਣੇ ਆ ਤਾਂ ਉਹਨਾਂ ਨੂੰ ਜਿਹੜਾ ਨੇਲ ਦੀ ਸਹਾਇਤਾ ਨਾਲ ਜਿਹੜਾ ਇੱਕ ਦੂਜੇ ਨਾਲ ਬੰਨ੍ਹਿਆ ਜਾਂਦਾ, ਫਿਰ ਹੀ ਉਹ ਦੀਵਾਰ ਜਿਹੜੀ ਆ ਉਹ ਬਣਦੀ ਹੈ। ਉਸ ਤੋਂ ਅੱਗੇ ਆਉਂਦਾ ਕੋਰ ਕਟਿੰਗ। ਚੇਜ਼ ਜਾਂ ਕੋਰ ਤੋਂ ਭਾਵ ਕੇਬਲਾਂ ਜਾਂ ਪਾਈਪਾਂ ਨੂੰ ਕੰਧ ਵਿੱਚ ਦਫਨਾਉਣਾ ਹੈ। ਜਦੋਂ ਪਾਈਪਾਂ ਰੱਖਣ ਲਈ, ਫਿੱਟ ਕਰਨ ਲਈ ਜਾਂ ਇੱਕ ਦੀਵਾਰ ਵਿੱਚੋਂ ਜਗ੍ਹਾ ਬਣਾਈ ਜਾਂਦੀ ਹੈ, ਇਸ ਨੂੰ ਚੇਜ਼ ਕਿਹਾ ਜਾਂਦਾ। ਚੇਜ਼ ਕੀ ਹੁੰਦਾ, ਜਿਵੇਂ ਵਿੱਚ ਆਪਾਂ ਕਹਿੰਦੇ ਨੇ ਵੀ ਝਿਰੀਆਂ ਮਾਰ ਦਿਓ, ਇਹਦੇ ਵਿੱਚ ਆਪਾਂ ਕੋਈ ਪੈਪ ਰੱਖਣੀ ਹੈ ਜਾਂ ਇਹਦੇ ਵਿੱਚ ਦੀ ਤਾਰ ਕੱਢਣੀ ਹੈ ਤਾਂ ਉਹਨਾਂ ਨੂੰ ਕਿਹਾ ਜਾਂਦਾ ਚੇਜ਼ ਕੱਟ ਆਊਟ ਹਮੇਸ਼ਾ ਕੰਧ ਦੀ ਸ਼ੁਰੂਆਤ ਅਤੇ ਅੰਤ ਦੇ ਵਿਚਕਾਰ ਲੰਬਕਾਰੀ ਜਾਂ ਖਿਤਜੀ ਹੋਣਾ ਚਾਹੀਦਾ। ਲੰਬਕਾਰੀ ਮਤਲਬ ਇਹ ਹੈ 90 ਡਿਗਰੀ ਦੇ ਐਂਗਲ 'ਤੇ ਸਿੱਧੀ ਹੋਣੀ ਚਾਹੀਦੀ ਹੈ। ਇਹ ਨਹੀਂ ਵੀ ਆਪਾਂ ਟੇਢੀ ਚੇਜ਼ ਬਣਾ ਦਈਏ। ਠੀਕ ਹੈ, ਤਾਂ ਕਦੇ ਵੀ ਉਹਦਾ ਐਂਗਲ ਨਹੀਂ ਚੇਂਜ ਕਰਨਾ, ਉੱਪਰੋਂ ਹੀ ਥੱਲੇ ਨੂੰ ਆਊਗੀ ਉਹ ਚੇਜ਼ ਜਿਹੜੀ ਆਪਾਂ ਕਰਦੇ ਹਾਂ। ਠੀਕ ਹੈ, ਤਾਂ ਕਿ ਜਿਹੜੀ ਪਾਈਪ ਹੈ, ਕਿਉਂਕਿ ਉਹ ਪਾਈਪ ਹੁਣ ਟੇਢੀ ਨਹੀਂ ਪਾਵਾਂਗੇ ਆਪਾਂ। ਠੀਕ ਹੈ, ਕੋਈ ਪਾਈਪ ਪਾਵਾਂਗੇ ਜਾਂ ਤਾਰ ਪਾਵਾਂਗੇ, ਜੇ ਸਿੱਧੀ ਪਾਵਾਂਗੇ ਤਾਂ ਫਿਰ ਹੀ ਉਸ ਤੋਂ ਬਾਅਦ ਉਹਨੂੰ ਭਰਨਾ ਵੀ ਸੌਖਾ ਹੋ ਜਾਂਦਾ। ਠੀਕ ਹੈ, ਚੇਜ਼ ਕਦੇ ਵੀ ਐਂਗਲ ਵਿੱਚ ਨਾ ਕੱਟੋ। ਠੀਕ ਹੈ, ਇਹ ਨਹੀਂ ਵੀ ਜ਼ਰੂਰੀ ਵੀ ਕਿਸੇ ਐਂਗਲ 'ਚ ਕੱਟਣਾ ਉਹਨੂੰ। ਠੀਕ ਹੈ, ਤਾਂ ਸਿੱਧੀ ਚੇਜ਼ ਕੱਟੋ। ਲੰਬਕਾਰੀ ਕੱਟ ਕਰਦੇ ਸਮੇਂ ਧਿਆਨ ਰੱਖਣਾ ਚਾਹੀਦਾ ਹੈ ਕਿ ਚੇਜ਼ ਦੀ ਡੂੰਘਾਈ ਕੰਧ ਦੀ ਮੋਟਾਈ ਦੀ 1/3 ਤੋਂ ਵੱਧ ਨਹੀਂ ਹੋਣੀ ਚਾਹੀਦੀ। ਇਹ ਡਰਿੱਲ ਦਾ ਵੀ ਤੁਹਾਨੂੰ ਦੱਸਿਆ ਸੀ ਅਤੇ ਇਹਦਾ ਵੀ, ਕਿਉਂਕਿ ਜੇ ਉਹਦੀ ਆਪਾਂ ਜ਼ਿਆਦਾ ਉਹਨੂੰ ਡੂੰਘਾਈ ਦੇਤੀ ਜਾਂ ਜ਼ਿਆਦਾ ਕੱਟਤੀ, ਠੀਕ ਹੈ, ਕਟਰ ਦੇ ਨਾਲ ਜ਼ਿਆਦਾ ਕੱਟਤੀ ਤਾਂ ਉਹ ਜਿਹੜਾ ਕੰਧ ਨੂੰ ਆ ਉਹ ਨੁਕਸਾਨ ਪਹੁੰਚ ਸਕਦਾ ਜਾਂ ਪਿਛਲੇ ਪਾਸੇ ਨਿਕਲ ਸਕਦੀ ਹੈ ਇੱਟ। ਠੀਕ ਹੈ, ਤਾਂ ਉਹ ਜਿਹੜਾ 1/3 ਉਹਦਾ 1/3 ਤੋਂ ਵੱਧ ਨਹੀਂ ਹੋਣੀ ਚਾਹੀਦੀ। ਇਸੇ ਤਰ੍ਹਾਂ ਹੌਰੀਜ਼ੌਂਟਲ ਚੇਂਜ ਲਈ ਕੱਟ ਦੀ ਡੂੰਘਾਈ ਦੀ ਚੌੜਾਈ ਕੰਧ ਦੀ ਮੋਟਾਈ ਤੋਂ 1/6 ਵੱਧ ਹੋਣੀ ਚਾਹੀਦੀ ਹੈ। ਇੱਕ ਕੰਧ ਦੇ ਦੋਵੇਂ ਪਾਸਿਆਂ ਵਿੱਚ ਇੱਕੋ ਲਾਈਨ ਵਿੱਚ ਕੱਟ ਨਹੀਂ ਕਰਨਾ ਚਾਹੀਦਾ, ਯਾਨੀ ਕਿ ਬੈਕ ਟੂ ਬੈਕ। ਇਹ ਨਹੀਂ ਵੀ ਇੱਧਰਲੇ ਪਾਸੇ ਵੀ ਆਪਾਂ ਕਟਰ ਨਾਲ ਕੱਟ ਕਰਤਾ, ਪਾੜਾ ਕਰਤਾ ਜਾਂ ਝਿਰੀ ਮਾਰਤੀ। ਠੀਕ ਹੈ, ਦੂਜੇ ਪਾਸੇ ਸੇਮ ਜਗ੍ਹਾ 'ਤੇ ਨਹੀਂ ਮਾਰਨੀ, ਥੋੜ੍ਹੀ ਸਾਈਡ ਛੱਡ ਕੇ ਅਲੱਗ 'ਤੇ ਮਾਰ ਦਿਓ, ਕਿਉਂਕਿ ਜੇ ਦੋਨੇ ਪਾਸੇ ਮਾਰ ਦਾਂਗੇ ਵਿੱਚੋਂ ਤਾਂ ਹੋਲ ਹੀ ਹੋ ਜਾਊਗਾ। ਠੀਕ ਹੈ, ਇਹ ਹਮੇਸ਼ਾ ਧਿਆਨ ਰੱਖਣਾ। ਇਹ ਨੋਟ ਕੀਤਾ ਜਾਣਾ ਚਾਹੀਦਾ ਹੈ
ਜੇ ਕਿਸੇ ਕੇਬਲ ਵਿੱਚ ਚੇਂਜ ਕਰਨਾ ਹੋਵੇ ਜਾਂ ਕੋਈ ਨਵਾਂ ਵਾਇਰਿੰਗ ਸਰਕਟ, ਇਹ ਬਿਲਡਿੰਗ ਰੈਗੂਲੇਟਰ ਦੇ ਭਾਗ P ਦੇ ਅਧੀਨ ਆਉਂਦਾ। ਜਿਹੜਾ ਭਾਗ P ਹੈ ਉਹਦੇ ਅਧੀਨ ਆਉਂਦਾ। ਠੀਕ ਹੈ, ਤਾਂ ਫੋਟੋ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਕਿਵੇਂ ਬੰਦਾ ਜਿਹੜਾ ਝਿਰੀ ਮਾਰ ਰਿਹਾ। ਤਾਂ ਹਮੇਸ਼ਾ ਜਿਹੜਾ ਕਟਰ ਹੈ, ਜੇ ਜਦੋਂ ਆਪਾਂ ਕਟਰ ਵਰਤਣਾ ਤਾਂ ਉਹਦੇ ਦੌਰਾਨ ਵੀ ਆਪਾਂ ਸਾਵਧਾਨੀਆਂ ਵਰਤਣੀਆਂ ਕਿ ਹੈਲਮਟ ਲੈ ਕੇ ਰੱਖਣਾ ਹੈ ਅਤੇ ਹੱਥ ਦੇ ਉੱਤੇ ਮਾਸਕ ਜਿਹੜਾ ਉਹਨੇ ਹੱਥ ਦੇ ਉੱਤੇ ਜਿਹੜਾ ਹੈ ਉਹ ਦਸਤਾਨੇ ਜਿਹੜੇ ਉਹਨੇ ਚੜਾਏ ਹੋਏ ਆ ਇਹ ਪਾਉਣੇ ਆ ਜ਼ਰੂਰ। ਠੀਕ ਹੈ, ਕਿਉਂਕਿ ਤਾਂ ਕਿ ਆਪਣੇ ਹੱਥ 'ਤੇ ਕੋਈ ਕੱਟ ਵਗੈਰਾ ਨਾ ਲੱਗੇ। ਸਭ ਤੋਂ ਪਹਿਲਾਂ ਪ੍ਰੀਕੋਸ਼ਨ ਇਜ਼ ਬੈਟਰ ਦੈਨ ਕਿਉਰ। ਠੀਕ ਹੈ, ਸਭ ਤੋਂ ਪਹਿਲਾਂ ਸਾਵਧਾਨੀਆਂ ਬਹੁਤ ਜ਼ਰੂਰੀ ਹੈ। ਕਿਸੇ ਵੀ ਚੀਜ਼ ਨੂੰ ਆਪਾਂ ਜਦੋਂ ਯੂਜ਼ ਕਰਨਾ ਤਾਂ ਉਹਦੇ ਲਈ ਹਮੇਸ਼ਾ ਪਹਿਲਾਂ ਸਾਵਧਾਨ ਰਹੋ। ਇਸ ਤੋਂ ਅੱਗੇ ਆਉਂਦੇ ਆ ਬੇਸਿਕ ਮੈਸ਼ਨਰੀ ਟੂਲਸ, ਆਮ ਚਿਨਾਈ ਸੰਦ। ਸਭ ਤੋਂ ਪਹਿਲਾਂ ਆਉਂਦਾ ਟਰੋਵਲ, ਕਰੰਡੀ। ਇਹ ਸਾਰਿਆਂ ਨੇ ਦੇਖੀ ਹੋਊਗੀ। ਟਰੋਵਲ ਨੂੰ ਮੈਸ਼ਨਰੀ ਦੇ ਕੰਮ ਵਿੱਚ ਵਰਤਿਆ ਜਾਂਦਾ ਹੈ। ਇਹ ਬੋਰਡ ਤੋਂ ਮੋਟਰ ਚੁੱਕਣ ਲਈ ਅਤੇ ਮੋਟਰ ਨੂੰ ਇੱਕ ਇੱਟ ਜਾਂ ਇੱਟਾਂ ਦੇ ਸਮੂਹ ਵਿੱਚ ਫੈਲਾਉਣ ਅਤੇ ਸੈਟਲ ਕਰਨ ਲਈ ਵਰਤਿਆ ਜਾਂਦਾ। ਕਰੰਡੀ ਦੀ ਵਰਤੋਂ ਆਪਾਂ ਕਿੱਥੇ ਕਿੱਥੇ ਕਰਦੇ ਹਾਂ? ਸਭ ਤੋਂ ਪਹਿਲਾਂ ਤਾਂ ਆਪਾਂ ਬੱਠਲ ਜਦੋਂ ਮਟੀਰੀਅਲ ਜਿਹੜਾ ਮਿਲਾਉਣੇ ਆ ਉੱਥੇ ਕਰੰਡੀ ਵਰਤਦੇ ਹਾਂ। ਫਿਰ ਜਦੋਂ ਉਹਨੂੰ ਲਾਉਣੇ ਆ ਬੱਠਲ 'ਚੋਂ ਚੱਕਦੇ ਵੀ ਆਪਾਂ ਕਰੰਡੀ ਨਾਲ ਇੱਟਾਂ ਨੂੰ ਜਦੋਂ ਭਰਦੇ ਹਾਂ ਆਪਾਂ। ਠੀਕ ਹੈ, ਜਦੋਂ ਆਪਾਂ ਮੋਟਰ ਇੱਟਾਂ ਦੇ ਵਿੱਚ ਫਿੱਲ ਕਰਦੇ ਹਾਂ ਜਾਂ ਪਲਸਤਰ ਕਰਦੇ ਹਾਂ ਤਾਂ ਉੱਥੇ ਕਰੰਡੀ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਹੈ। ਇੱਟਾਂ ਵਿੱਚ ਮੋਟਰ ਭਰ ਕੇ ਟੇਪਿੰਗ ਵੀ ਟਰੋਵਲ ਨਾਲ ਕੀਤੀ ਜਾਂਦੀ ਹੈ। ਟੇਪਿੰਗ ਆਪਾਂ ਪਤਾ ਹੀ ਹੈ ਪਲਸਤਰ ਜਦੋਂ ਕਰਦੇ ਹਾਂ। ਠੀਕ ਹੈ, ਤਾਂ ਉਹ ਗਰਮਾਲੇ ਅਤੇ ਕਰੰਡੀ ਦੇ ਨਾਲ ਕੀਤਾ ਜਾਂਦਾ ਹੈ। ਠੀਕ ਹੈ, ਟਰੋਵਲ ਦੇ ਆਕਾਰ ਵੱਖੋ ਵੱਖਰੇ ਹੁੰਦੇ ਹਨ। ਲੰਬਾਈ ਵਿੱਚ 11 ਇੰਚ, ਚੌੜਾਈ ਵਿੱਚ 8 ਇੰਚ ਤੱਕ ਪਹੁੰਚ ਸਕਦੀ ਹੈ। ਮਿਸਤਰੀ ਛੋਟੇ ਅਤੇ ਚੌੜੇ ਟਰੋਵਲ ਦੀ ਵਰਤੋਂ ਪਸੰਦ ਕਰਦੇ ਹਨ ਕਿਉਂਕਿ ਉਹ ਗੁੱਟ 'ਤੇ ਜ਼ਿਆਦਾ ਤਣਾਅ ਨਹੀਂ ਲਗਾਉਂਦੇ। ਠੀਕ ਹੈ, ਵੀ ਗੁੱਟ 'ਤੇ ਆਪਣੇ ਜ਼ਿਆਦਾ ਦਬਾਅ ਨਹੀਂ ਆਉਂਦਾ। ਜੇ ਉਹ ਚੌੜੀ ਹੁੰਦੀ ਆ ਤਾਂ ਮਟੀਰੀਅਲ ਵੀ ਵੱਧ ਚੱਕ ਲੈਂਦੀ ਆ ਉਹ, ਅਤੇ ਗੁੱਟ 'ਤੇ ਵੀ ਕਦੇ ਜ਼ਿਆਦਾ ਭਾਰ ਨਹੀਂ ਆਉਂਦਾ ਗਾ। ਉਸ ਤੋਂ ਅੱਗੇ ਆਉਂਦਾ ਚੀਜ਼ਲ, ਛੈਣੀ। ਇੱਕ ਛੈਣੀ ਦੀ ਵਰਤੋਂ ਇੱਟਾਂ ਨੂੰ ਖਾਸ ਆਕਾਰ ਵਿੱਚ ਕੱਟਣ ਲਈ ਕੀਤੀ ਜਾਂਦੀ ਹੈ। ਚੀਜ਼ਲ ਦੀ ਚੌੜਾਈ 2.1/2 ਤੋਂ 4.1/2 ਇੰਚ ਤੱਕ ਹੁੰਦੀ ਹੈ। ਛੈਣੀ ਕੀ ਹੁੰਦੀ ਹੈ? ਇਹ ਵੀ ਡਰਿੱਲ ਤਰ੍ਹਾਂ ਹੀ ਕੰਮ ਕਰਦੀ ਹੈ। ਠੀਕ ਹੈ, ਜਾਂ ਪਾੜੇ ਪਾਉਣ ਲਈ ਕਟਰ ਦੀ ਤਰ੍ਹਾਂ ਕੰਮ ਕਰਦੀ ਹੈ। ਠੀਕ ਹੈ, ਜਿੱਥੇ ਆਪਾਂ ਪਾੜਾ ਪਾਉਣਾ, ਜਿਵੇਂ ਛੈਣੀ ਨਾਲ ਆਪਾਂ ਕੱਢਦੇ ਹਾਂ ਜਾਂ ਤਾਰ ਕਿਤੋਂ ਕੱਢਣੀ ਹੈ ਤਾਂ ਪਹਿਲਾਂ ਆਪਾਂ ਛੈਣੀ ਨਾਲ ਕਰਦੇ ਹੁੰਦੇ ਹਾਂ। ਠੀਕ ਹੈ, ਹੁਣ ਤਾਂ ਆਪਾਂ ਕਟਰ ਨਾਲ ਕਰਨ ਲੱਗੇ ਨਾ, ਉਹ ਪਹਿਲਾਂ ਛੈਣੀ ਨਾਲ ਜਿਹੜਾ ਪਾੜ ਕੱਢਿਆ ਜਾਂਦਾ ਸੀਗਾ ਉਹ। ਤਾਂ ਕੰਧਾਂ ਵਿੱਚ ਪਾੜੇ ਪਾਉਣ ਲਈ ਜਿਹੜੀ ਵਰਤੀ ਜਾਂਦੀ ਜਾਂ ਇੱਟ ਨੂੰ ਕੱਟਣ ਲਈ ਵਰਤੀ ਜਾਂਦੀ ਹੈ ਇਹ। ਹੈਮਰ, ਹਥੌੜਾ। ਚਿਨਾਈ ਹਥੌੜੇ ਦਾ ਇੱਕ ਸਿਰਾ ਵਰਗ ਆਕਾਰ ਦਾ ਹੁੰਦਾ ਹੈ ਜੋ ਇੱਟਾਂ ਤੋੜਨ ਲਈ ਵਰਤਿਆ ਜਾਂਦਾ ਹੈ। ਇਹ ਤੁਸੀਂ ਵੇਖਿਆ ਹੀ ਹੋਊਗਾ, ਇੱਕ ਸਿਰਾ ਹੁੰਦਾ ਜਿਹੜਾ ਚੌਰਸ ਹੁੰਦਾ, ਇੱਕ ਤਿੱਖਾ ਹੁੰਦਾ, ਅਤੇ ਇੱਟਾਂ ਕੱਟਣ ਲਈ ਸਖਤ ਇੱਟਾਂ ਨੂੰ ਵੰਡਣ ਲਈ ਦੂਸਰੇ ਪਾਸੇ ਤਿੱਖੀ ਧਾਰ ਹੁੰਦੀ ਹੈ। ਹੈਮਰ ਵੀ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ। 5 ਕਿਲੋ ਦਾ ਹੁੰਦਾ, 8 ਕਿਲੋ ਦਾ ਹੁੰਦਾ। ਠੀਕ ਹੈ, 10 ਕਿਲੋ ਦਾ ਹੁੰਦਾ। ਇਹਦਾ ਜਿਹੜਾ ਸਿਰਾ ਹੈ ਉਹ ਲੋਹੇ ਦਾ ਬਣਿਆ ਹੁੰਦਾ ਅਤੇ ਜਿਹੜਾ ਹੈਂਡਲ ਹੁੰਦਾ ਇਹਦਾ ਉਹ ਲੱਕੜ ਦਾ ਹੁੰਦਾ ਜਾਂ ਲੋਹੇ ਦਾ ਵੀ ਹੋ ਸਕਦਾ, ਪਰ ਲੋਹੇ ਦਾ ਨਹੀਂ ਵਰਤਦੇ ਕਿਉਂਕਿ ਉਹ ਹੱਥ ਦੇ ਵਿੱਚ ਵੱਜਦਾ ਫਿਰ। ਠੀਕ ਹੈ, ਤਾਂ ਤੁਸੀਂ ਵਰਤੋਂ ਦੇਖ ਹੀ ਰਹੇ ਹੋ। ਹੱਥ ਵਿੱਚ ਉਹਦੇ ਛੈਣੀ ਫੜੀ ਹੋਈ ਹੈ ਕੰਧ 'ਚ ਪਾੜ ਕਰਨ ਲਈ, ਤਾਂ ਉਹਦੇ ਹੈਮਰ ਦੇ ਨਾਲ ਦੋਨੇ ਪਾਸਿਓਂ ਕੁੱਟ ਰਿਹਾ ਉਹਨੂੰ। ਉਸ ਤੋਂ ਅੱਗੇ ਆਉਂਦਾ ਪ੍ਰੈਪਰੇਸ਼ਨ ਆਫ ਬਿਲਡਿੰਗ ਮਟੀਰੀਅਲ ਔਰ ਸੀਮੈਂਟ ਮੋਰਟਾਰ। ਬਿਲਡਿੰਗ ਮਟੀਰੀਅਲ ਜਾਂ ਸੀਮੈਂਟ ਮੋਰਟਾਰ ਦੀ ਤਿਆਰੀ। ਮੋਰਟਾਰ ਇੱਕ ਕੰਮ ਕਰਨਯੋਗ ਪੇਸਟ ਹੈ ਜੋ ਉਸਾਰੀ ਬਲਾਕਾਂ ਨੂੰ ਬੰਨ੍ਹਣ ਅਤੇ ਉਹਨਾਂ ਵਿੱਚ ਪਾੜੇ ਨੂੰ ਭਰਨ ਲਈ ਵਰਤਿਆ ਜਾਂਦਾ ਹੈ। ਮੋਰਟਾਰ ਨੂੰ ਪੱਥਰ, ਇੱਟਾਂ, ਸਾਈਡਰ ਬਲਾਕਾਂ ਆਦਿ ਦੇ ਜੋੜਨ ਲਈ ਇਸਤੇਮਾਲ ਕੀਤਾ ਜਾ ਸਕਦਾ ਹੈ। ਜਦੋਂ ਮੋਰਟਾਰ ਸਥਾਪਿਤ ਹੁੰਦਾ ਹੈ ਤਾਂ ਇਹ ਸਖਤ ਹੋ ਜਾਂਦਾ ਹੈ। ਠੀਕ ਹੈ, ਮੋਰਟਾਰ ਤੁਹਾਨੂੰ ਪਤਾ ਹੀ ਹੈ ਇਹ ਕੀ ਹੁੰਦਾ? ਸੀਮੈਂਟ, ਕੰਕਰੀਟ, ਰੇਤਾ, ਪਾਣੀ ਦਾ ਜਿਹੜਾ ਮਿਕਸਚਰ ਉਹ ਹੁੰਦਾ। ਇਹਦੀ ਵਰਤੋਂ ਆਪਾਂ ਕਿਉਂ ਕਰਦੇ ਹਾਂ? ਜਾਂ ਤਾਂ ਆਪਾਂ ਜਦੋਂ ਇਮਾਰਤ ਬਣਾਉਣੇ ਆ ਉਦੋਂ ਇਹਦੀ ਵਰਤੋਂ ਕਰਦੇ ਹਾਂ। ਠੀਕ ਹੈ, ਸਭ ਤੋਂ ਪਹਿਲਾਂ ਸਭ ਤੋਂ ਜ਼ਿਆਦਾ ਵਰਤੋਂ ਹੀ ਇਹਦੀ ਹੁੰਦੀ ਹੈ ਮੋਰਟਾਰ ਦੀ। ਠੀਕ ਹੈ, ਜਾਂ ਆਪਣਾ ਮਕਾਨ ਜੇ ਪੁਰਾਣਾ ਵੀ ਹੋ ਗਿਆ, ਕਿਤੋਂ ਜੇ ਤਰੇੜਾਂ ਪੈ ਗਈਆਂ ਤਾਂ ਉਹਨੂੰ ਭਰਨ ਲਈ ਵੀ ਜਿਹੜੀ ਮੋਰਟਾਰ ਦੀ ਉਹ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ, ਆਧੁਨਿਕ ਮੋਰਟਾਰ ਆਮ ਤੌਰ 'ਤੇ ਰੇਤ, ਇੱਕ ਬਾਈਟਰ ਜਿਵੇਂ ਕਿ ਸੀਮੈਂਟ ਜਾਂ ਚੂਨਾ ਪਾਣੀ ਦੇ ਮਿਸ਼ਰਣ ਤੋਂ ਬਣੇ ਹੁੰਦੇ ਹਨ। ਮੋਰਟਾਰ ਦੀ ਵਰਤੋਂ ਕਿਸੇ ਚਿਨਾਈ ਦੇ ਬਿੰਦੂ ਨੂੰ ਠੀਕ ਕਰਨ ਲਈ ਵੀ ਕੀਤੀ ਜਾ ਸਕਦੀ ਹੈ। ਠੀਕ ਹੈ, ਯਾਨੀ ਕਿ ਆਪਾਂ ਚਿਨਾਈ 'ਚ ਕਿਤੇ ਆਪਣੇ ਟੁੱਟ ਭੱਜ ਹੋਊਗੀ ਤਾਂ ਉੱਥੇ ਵੀ ਜਿਹੜਾ ਆਪਾਂ ਮੋਰਟਾਰ ਵਰਤ ਸਕਦੇ ਹਾਂ। ਨਹੀਂ ਤਾਂ ਨਵੀਂ ਬਿਲਡਿੰਗ ਲਈ ਤਾਂ ਬਣਾਉਣ ਵੇਲੇ ਤਾਂ ਮੋਰਟਾਰ ਦੀ ਵਰਤੋਂ ਹੁੰਦੀ ਹੈ। ਜਿੱਥੋਂ ਲੈ ਜਾਂਦਾ ਆਪਾਂ ਦੁਬਾਰਾ ਪਲਸਤਰ ਕਰਨਾ ਉੱਥੇ ਵੀ ਜਿਹੜਾ ਮੋਰਟਾਰ ਵਰਤਿਆ ਜਾਂਦਾ। ਮੋਰਟਾਰ ਨੂੰ ਮੋਰਟਾਰ ਬਕਸੇ ਵਿੱਚ ਹੱਥ ਨਾਲ ਮਿਲਾਇਆ ਜਾਂਦਾ। ਇਹ ਜਿੰਨਾ ਸੰਭਵ ਹੋ ਸਕੇ ਵਾਟਰ ਟਾਈਟ ਹੋਣਾ ਚਾਹੀਦਾ, ਯਾਨੀ ਕਿ ਪਾਣੀ ਜਿੰਨਾ ਘੱਟ ਹੋਵੇ ਉਨਾ ਇਹ ਜਿਹੜਾ ਬਾਅਦ 'ਚੋਂ ਲੱਗ ਕੇ ਸਖਤ ਹੋ ਜਾਊਗਾ। ਜ਼ਿਆਦਾ ਪਾਣੀ ਨਹੀਂ ਪਾਉਣਾ ਚਾਹੀਦਾ ਕਿਉਂਕਿ ਫਿਰ ਇਹ ਪਿਘਲਦਾ ਜ਼ਿਆਦਾਤਰ। ਇਸ ਤੋਂ ਅੱਗੇ ਆਉਂਦਾ ਮੈਥਡ, ਢੰਗ। ਸੀਮੈਂਟ ਦੀ ਕਿਸਮ ਦਾ ਪਤਾ ਲਗਾਉਣਾ ਪ੍ਰੋਜੈਕਟ ਲਈ ਸਭ ਤੋਂ ਜ਼ਰੂਰੀ ਹੁੰਦਾ। ਚੰਗੀ ਕਿਸਮ ਦਾ ਸੀਮੈਂਟ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਸੀਮੈਂਟ ਇੱਕ ਮੇਨ ਪਾਰਟ ਹੈ। ਜਦੋਂ ਆਪਾਂ ਬਿਲਡਿੰਗ ਦਾ ਕੰਮ ਸ਼ੁਰੂ ਕਰਦੇ ਹਾਂ ਤਾਂ ਜਿਹੜਾ ਸੀਮੈਂਟ ਆ ਉਹ ਵਧੀਆ ਕੁਆਲਿਟੀ ਦਾ ਹੀ ਹੋਣਾ ਚਾਹੀਦਾ ਹੈ।
ਯਾਨੀ ਕਿ ਅੰਬੂਜਾ ਸੀਮੈਂਟ। ਚੰਗੀ ਰੇਤ ਅਤੇ ਮੋਟੇ ਰੇਤ ਲਓ, 1 ਹਿੱਸਾ ਸੀਮੈਂਟ, 2 ਹਿੱਸੇ ਰੇਤ ਤੇ 3 ਹਿੱਸੇ ਬੱਜਰੀ ਨੂੰ ਮਿਲਾਓ। ਆਮ ਤੌਰ 'ਤੇ ਜਿਹੜੀ ਆਪਣੀ ਮਕਾਨ ਲਈ ਰੇਸ਼ੋ ਹੁੰਦੀ ਆ ਉਹ 1:2:4 ਦੀ ਹੁੰਦੀ ਹੈ। 1 ਸੀਮੈਂਟ, ਠੀਕ ਹੈ, 2 ਸੈਂਡ ਤੇ 4 ਜਿਹੜੇ ਆ ਉਹ ਐਗਰੀਗੇਟਸ, ਠੀਕ ਹੈ। ਯਾਨੀ ਕਿ 1 ਗੱਟਾ ਸੀਮੈਂਟ ਦਾ ਜੇ ਤਾਂ 2 ਬੱਠਲ ਜਿਹੜੇ 2 ਗੱਟੇ ਆ ਉਹ ਸੈਂਡ ਦੇ ਹੋਣੇ ਚਾਹੀਦੇ ਆ, 4 ਗੱਟੇ ਜਿਹੜੇ ਆ ਉਹ ਮੋਰਟਾਰ ਦੇ ਹੋਣੇ ਚਾਹੀਦੇ, ਉਹਦੇ ਸੌਰੀ ਐਗਰੀਗੇਟ ਦੇ ਹੋਣੇ ਚਾਹੀਦੇ ਆ, ਠੀਕ ਹੈ। ਤਾਂ ਜਿਹੜਾ ਮਿਕਸਚਰ ਆ ਉਹ ਵਧੀਆ ਬਣਦਾ। ਪੱਕੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾਓ ਤਾਂ ਜੋ ਯਕੀਨੀ ਬਣਾਇਆ ਜਾ ਸਕੇ ਕਿ ਉਹ ਚੰਗੀ ਤਰ੍ਹਾਂ ਰਲੇ ਹੋਏ ਹਨ। ਥੋੜ੍ਹਾ ਜਿਹਾ ਪਾਣੀ ਪਾਓ ਅਤੇ ਪੇਸਟ ਬਣਾਓ। ਇਹ ਆਪਾਂ ਨੂੰ ਪਤਾ ਹੀ ਹੈ ਕਿ ਉਸ ਤੋਂ ਬਾਅਦ ਪਹਿਲਾਂ ਆਪਾਂ ਸੀਮੈਂਟ, ਠੀਕ ਹੈ, ਸਭ ਤੋਂ ਪਹਿਲਾਂ ਰੇਤਾ ਪਾਉਣੇ ਆ, ਉਸ ਤੋਂ ਬਾਅਦ ਉਹਦੇ ਵਿੱਚ 1 ਗੱਟਾ ਸੀਮੈਂਟ ਦਾ ਪਾ ਦਿੰਦੇ ਆ, ਠੀਕ ਹੈ, ਤਾਂ ਉਹਨੂੰ ਘੋਲ ਲੈਂਦੇ ਆ, ਠੀਕ ਹੈ। ਤਾਂ ਉਹਦੇ ਬੱਜਰ ਪਹਿਲਾਂ ਇਹ ਹੁੰਦਾ ਸੀਗਾ ਜਿਵੇਂ ਆਪਾਂ ਕਈ ਨਾਲ ਮਿਕਸ ਕਰਦੇ ਹੁੰਦੇ ਸੀਗੇ, ਅੱਜ ਕੱਲ੍ਹ ਤਾਂ ਮਸ਼ੀਨਾਂ ਹੀ ਆ ਗਈਆਂ, ਠੀਕ ਹੈ। ਮਸ਼ੀਨ ਤੁਸੀਂ ਦੇਖੀ ਹੋਊਗੀ, ਮਸ਼ੀਨ ਦੇ ਵਿੱਚ ਆਪਣੇ ਆਪ ਹੀ ਆਪਾਂ ਸਿੱਟਦੇ ਹਾਂ ਮਟੀਰੀਅਲ, ਠੀਕ ਹੈ। ਜਿਵੇਂ 1 ਬੱਠਲ ਆਪਾਂ ਸੀਮੈਂਟ ਦਾ ਸਿੱਟਤਾ, 2 ਬੱਠਲ ਰੇਤੇ ਦੇ ਸਿੱਟਤੇ, 4 ਬੱਜਰੀ ਦੇ ਸਿੱਟਤੇ ਤੇ ਉਸ ਤੋਂ ਬਾਅਦ 2 ਬਾਲਟੀਆਂ ਪਾਣੀ ਦੀਆਂ ਪਾਤੀਆਂ। ਜਿਹੜਾ ਮਿਕਸਰ ਆਪਣੇ ਆਪ ਹੀ ਮਸ਼ੀਨ ਦੇ ਹਿੱਲਣ ਨਾਲ, ਜਿਹੜੀ ਤੁਸੀਂ ਮਸ਼ੀਨ ਦੇਖਦੇ ਹੋਗੇ ਜਦੋਂ ਆਪਾਂ ਲੈਂਟਰ ਪਾਉਣੇ ਉਹਦੇ ਵਿੱਚ ਵਰਤਦੇ ਹਾਂ, ਠੀਕ ਹੈ, ਤਾਂ ਆਪਣੇ ਆਪ ਹੀ ਜਿਹੜਾ ਇਹਨੂੰ ਚੰਗੀ ਤਰ੍ਹਾਂ ਰਲਾ ਦਿੰਦੀ ਹੈ। ਪਹਿਲਾਂ ਆਪਾਂ ਕਈ ਨਾਲ ਰਲਾਉਂਦੇ ਸੀਗੇ ਇਹਨੂੰ ਚੰਗੀ ਤਰ੍ਹਾਂ ਮਿਕਸਚਰ ਨੂੰ। ਉਸ ਤੋਂ ਅੱਗੇ ਆਉਂਦਾ ਮੋਰਟਾਰ ਫਿਲਿੰਗ, ਵੀ ਮੋਰਟਾਰ ਭਰਨਾ ਕਿਵੇਂ ਚਾਹੀਦਾ। ਭਰਨ ਵਾਲੇ ਮੋਰਟਾਰ ਕਈ ਤਰ੍ਹਾਂ ਦੇ ਪ੍ਰੋਜੈਕਟਾਂ ਅਤੇ ਮੁਰੰਮਤ ਲਈ ਵਰਤੇ ਜਾ ਸਕਦੇ ਹਨ। ਮੋਰਟਾਰ ਇੱਕ ਘਰੇਲੂ ਬਣਤਰ ਦੇ ਕੁਝ ਹਿੱਸਿਆਂ ਜਿਵੇਂ ਕਿ ਬੇਸਮੈਂਟ, ਫਾਊਂਡੇਸ਼ਨਾਂ, ਛੇਕ, ਚੀਰ ਫਾੜ ਅਤੇ ਦੀਵਾਰਾਂ ਵਿੱਚ ਕਰੈਕ ਸਾਧ ਨੂੰ ਭਰਨ ਲਈ ਵਰਤਿਆ ਜਾਂਦਾ ਹੈ। ਮੋਰਟਾਰ ਯਾਨੀ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਜਿਵੇਂ ਛੱਤ 'ਚ ਕਿਤੇ ਆਪਣੇ ਕਰੈਕ ਪੈ ਗਿਆ ਜਾਂ ਕਿਤੋਂ, ਠੀਕ ਹੈ, ਲੀਕੇਜ ਹੋਣ ਲੱਗ ਗਈ ਤਾਂ ਉੱਥੇ ਆਪਾਂ ਜਿਹੜਾ ਮੋਰਟਾਰ ਹੈ ਉਹ ਭਰ ਦਿੰਦੇ ਹਾਂ, ਠੀਕ ਹੈ। ਇਹ ਜਿਹੜਾ ਮੋਰਟਾਰ ਆਪਾਂ ਇਹ ਚੰਗੀ ਕਿਸਮ ਦਾ ਵਰਤਦੇ ਹਾਂ, ਠੀਕ ਹੈ। ਮੋਟਰ ਜਿਹੜਾ ਇੱਥੇ ਆਪਾਂ ਮਿਕਸ ਕਰਦੇ ਹਾਂ ਨਾ ਜਿਹੜੇ ਮਟੀਰੀਅਲ ਉਹ ਚੰਗੇ, ਤਾਂ ਕਿ ਕਿਉਂਕਿ ਪਹਿਲਾਂ ਹੀ ਲੀਕੇਜ ਜੇ ਉਹ ਚੰਗੀ ਮਟੀਰੀਅਲ ਪਹਿਲਾਂ ਹੁੰਦਾ ਜਾਂ ਕਿਤੇ ਉੱਥੇ ਕਮੀ ਰਹਿ ਗਈ ਹੋਊਗੀ ਥੋੜ੍ਹੀ ਬਹੁਤ, ਤਾਂ ਕਰਕੇ ਲੀਕੇਜ ਵਗੈਰਾ ਹੋਣ ਲੱਗ ਗਈ, ਤਾਂ ਇਹਦੇ ਵਿੱਚ ਜਿਹੜਾ ਆਪਾਂ ਸੀਮੈਂਟ ਹੈ, ਐਗਰੀਗੇਟ ਆ, ਉਹਨਾਂ ਦੀ ਰੇਸ਼ੋ ਆ ਜਿਹੜੀ ਉਹ ਸਹੀ ਰੱਖਾਂਗੇ ਤਾਂ ਕਿ ਜਿਹੜਾ ਹੁਣ ਜਿਹੜਾ ਆਪਾਂ ਜੋੜ ਬਣਾਵਾਂਗੇ ਤਾਂ ਉਹ ਜਿਹੜਾ ਮਜ਼ਬੂਤ ਹੋਵੇ। ਚੰਗੇ ਕਾਰੀਗਰ ਅਤੇ ਚੰਗੀ ਚਿਣਾਈ ਲਈ ਵਧੀਆ ਮੋਰਟਾਰ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਮੋਰਟਾਰ ਵਧੀਆ ਨਹੀਂ ਹੋਊਗਾ ਤਾਂ ਇਸ ਤੋਂ ਬਿਨਾਂ ਆਪਣੀ ਜਿਹੜੀ ਬਿਲਡਿੰਗ ਹੈ ਉਹ ਸਹੀ ਨਹੀਂ ਬਣ ਸਕਦੀ ਜਾਂ ਚਿਣਾਈ ਜਿਹੜੀ ਆ ਉਹ ਸਹੀ ਨਹੀਂ ਹੋ ਸਕਦੀ, ਠੀਕ ਹੈ। ਕਿਉਂਕਿ ਇਹ ਚਿਣਾਈ ਦੀਆਂ ਇਕਾਈਆਂ ਨੂੰ ਚੰਗੇ ਸਖਤ ਢਾਂਚੇ ਵਿੱਚ ਤਬਦੀਲ ਕਰਦਾ ਹੈ, ਕਿਉਂਕਿ ਬਿਲਡਿੰਗ ਤਾਂ ਹੀ ਸਖਤ ਹੋ ਸਕਦੀ ਹੈ ਜੇ ਆਪਾਂ ਮੋਰਟਾਰ ਜਾਂ ਸੀਮੈਂਟ, ਬੱਜਰੀ, ਰੇਤਾ ਵਗੈਰਾ ਸਭ ਕੁਛ ਵਧੀਆ ਯੂਜ਼ ਕਰਾਂਗੇ